रेडियो पंजाब टुडे दे प्रोग्राम शमादान दे विच तुहाडा निघा स्वागत है जी। मैं स्वर्ण सिंह दानेल गया तुहाडे नाल इस वक्त बठिंडा तो लाइव जुड़िया होया। पंजाब दीआं सुईआं ते इस वक्त मंगलवार दे शाम दे 6:30 बजे ने, तरीक है जी 26 मार्च। सो प्रोग्राम शमादान दा आगाज़ करदे हां जी। ये प्रोग्राम तुसीं रेडियो पंजाब टुडे दे फेसबुक पेज ते यूट्यूब चैनल ते भी सुन रहे हो ते मेरे नाल ने जुड़नगे सरदार जसवीर सिंह पट्टी होरी। पट्टी साहब होरां दे नाल गल्लबात करन तों पहलां एक व्यापारिक स्नेहे भी तुहानू दे दईए, खास करके उन्हां वीरां दे लई, उन्हां परिवारां दे लई जिन्हां दे बच्चे अमरीका दे विच पुज चुके ने ते ओह वकील भालदे ने। चंगा वकील चाहीदा, केस लड़ने हैं ते सारे अमरीका दे विच ही उन्हां दीआं ब्रांचां होण तां फिर एमी गैल होरां दी लॉ फर्म गैल एंड गैल जिहड़ी आ ओह तुहाडी सेवा दे विच हाज़र है जी। तुसीं इन्हां दे नाल फोन नंबर जिहड़ा न्यूयॉर्क दे समें दे मुताबक कॉल कर सकदे हो 212-619-2928 212-619-2859 जां इन्हां दे चीफ इमीग्रेशन कंसल्टेंट राजवीर सिंह होरां दे नाल 718-612-1188 दे उत्ते संपर्क कर सकदे हो। वाशिंगटन स्टेट सैटल कैंट जां आले दुआले किते भी तुहानूं बैलिंगहैम तक कोई अकाउंट्स की लोड़ है तां तुसीं हमेशा अकाउंट है परसनल टैक्सेज है जां कोई तुहाडे बिजनेस दे टैक्स ने उन्हां दीआं सेवावां लैण दे लई एक्यूरेट अकाउंट्स एंड टैक्सेज वाले महिंदर सिंह सोहल ते लोकपाल सिंह सोहल होरां दा नंबर याद भी रखो ते अगे भी जरूर दिओ। कैंट वाशिंगटन दे विच इन्हां दा ऑफिस है जी 253-520-8886 के उत्ते ऑफिस आर दे विच कॉल कर लो। कई भाई कह देंदे जी फोन नहीं चकदे हो, वेले वेले करके तां नहीं हुंदा जी, ऑफिस बंद हुंदा है। सिएटल दी सब तो ट्रस्ट ट्रकिंग कंपनी वाशिंगटन फ्रेट सर्विस ओनर अपरेटर ते ड्राइवर हायर कर रही है जी। चंगे बोनस के नाल नाल कंपनी होर सहूलतां भी दिंदी है, बहुत ही वधिया बोनस दिंदी है। जगदेव संधु होरां नूं 253-266-6924 जां गुरविंदर धालीवाल होरां नूं 206-354-4060 ते कॉल कर सकदे हो। आओ आपां गल्लबात करन दे लई एक वारी अमृतसर वल दा रुख करदे हां। मेरे नाल ने सरदार जसवीर सिंह पट्टी होरी, सीनियर जर्नलिस्ट। पट्टी साहब सति श्री अकाल जी। शुक्रिया जी, मेरे वल्लों भी आप जी ते सारे श्रोतियां नूं सति श्री अकाल जी। आ की करवाता जी तुसीं? देखो हुणे ही सी आखिरकार जी, एक बंदा एडा वड्डा कद बुत वाला होवे अपनी पार्टी दे विच ते ओह इस वेले उस पार्टी चले जिहदा पंजाब च बहुता कुछ हैगा ही नहीं अगला प्रधान अपने जो बनाया गया राजा बनेग नू काफी माइंड से इस गल बनाया गया हक मेरा बनता सा कुरबानिया कीतिया मेरे दादे की कुरबानिया साडिया कुरबानिया बड़ा कुछ बना हुंदा सी। लेकिन अज अचानक वो दिल्ली जांदे ने ते दिल्ली जेडे इना दे एक मंत्री ने बकायदा तौर ते विनोद तावड़े जी उन्हां दी मौजूदगी दे विच कांग्रेस नू अलविदा कह के मुढ़ली मेंबरशिप तों भाजपा दाखिल हो जांदे जी। ਉੱਥੇ ਫਿਰ ਜਿਹੜੀਆਂ ਉਹ ਕਸੀਦੇ ਪੜ੍ਹਦੇ ਨੇ ਅਮਿਤ ਸ਼ਾਹ ਦੇ ਤੇ ਬਕਾਇਦਾ ਤੌਰ ਤੇ ਮੋਦੀ ਸਾਹਿਬ ਦੇ ਵੀ ਮੋਦੀ ਸਾਹਿਬ ਤੇ ਅਮਿਤ ਸ਼ਾਹ ਨੇ ਦੇਸ਼ ਲਈ ਬਹੁਤ ਕੰਮ ਕੀਤਾ ਵਾ, ਦੇਸ਼ ਨੂੰ ਬਹੁਤ ਅੱਗੇ ਲੈ ਕੇ ਗਏ ਨੇ ਤੇ ਪੰਜਾਬ ਨਾਲ ਬਹੁਤ ਮੋਹ ਤੇ ਤੇ ਕਰਦੇ ਨੇ। ਉਹ ਕਹਿੰਦੇ ਪੰਜਾਬ ਦੇ ਨਾਲ ਮੋਹ ਤੇ ਕਰਦੇ ਨਾਲ ਨਾਲ ਉਹਨਾਂ ਨੂੰ ਇੱਕ ਬ੍ਰਿਜ ਦੀ ਲੋੜ ਸੀ ਤੇ ਰਵਨੀਤ ਸਿੰਘ ਬਿੱਟੂ ਹੁਣ ਪੰਜਾਬ ਦੇ ਕੇਂਦਰ ਦੇ ਵਿਚਾਲੇ ਇੱਕ ਬ੍ਰਿਜ ਬਣ ਕੇ ਕੰਮ ਕਰੇਗਾ। ਅੱਛਾ ਜੀ, ਚਲੋ ਚੰਗੀ ਗੱਲ ਕਰਨਾ ਚਾਹੀਦਾ ਜੀ ਪੰਜਾਬ ਤੋਂ। ਕਹਿੰਦੇ ਪੰਜਾਬ ਦੇ ਜਿਹੜੇ ਕਿਸਾਨ ਆ, ਪੰਜਾਬ ਦੇ ਜਿਹੜੇ ਮਜ਼ਦੂਰ ਹੈ, ਪੰਜਾਬ ਦੇ ਜਿਹੜੇ ਦੁਕਾਨਦਾਰ ਆ, ਪੰਜਾਬ ਦੇ ਜਿਹੜੇ ਸੰਤਕਾਰ, ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਨਹੀਂ ਹੋਇਆ। ਔਰ ਮੈਂ ਇਸ ਦੋਵੇਂ ਇਹਨਾਂ ਦੇ ਵਿੱਚ ਮਿਲ ਕੇ ਤੇ ਇਹ ਹੱਲ ਕਰਾਊਂਗਾ ਜੀ। ਉਹ ਕਹਿੰਦਾ ਇਹ ਕੰਨ ਤੇ ਲਿਖਿਆ ਸੱਚ ਆ ਵੀ ਅਗਲੀ ਸਰਕਾਰ ਫਿਰ ਮੋਦੀ ਸਾਹਿਬ ਦੀ ਬਣਨੀ ਹੈ ਇੱਥੇ। ਅੱਛਾ ਜੀ, ਬਾਕੀ ਕਿਸੇ ਦੀ ਕੋਈ ਕੋਈ ਸਰਕਾਰ ਨਹੀਂ ਬਣਨੀ। ਤੇ ਮੈਂ ਜੋ ਫੈਸਲਾ ਲਿਆ ਬੜਾ ਸੋਚ ਸਮਝ ਕੇ ਲਿਆ ਤੇ ਮੋਦੀ ਸਾਹਿਬ ਦੀਆਂ ਨੀਤੀਆਂ ਤੋਂ, ਸ਼ਾਹ ਜੀ ਪੰਜਾਬ ਪ੍ਰਤੀ ਪ੍ਰੇਮ ਨੂੰ ਲੈ ਕੇ ਲਿਆ ਵਾ। ਕਹਿੰਦੇ ਜੀ ਵੇਖੋ ਸਾਡੇ ਪਰਿਵਾਰ ਦੇ ਵਿੱਚ ਸਾਡਾ ਛੱਦ ਸ਼ਹੀਦਾਂ ਦਾ ਪਰਿਵਾਰ ਆ ਜੀ। ਮੇਰੇ ਦਾਦੇ ਦੀ ਜਿਸ ਤਰੀਕੇ ਨਾਲ ਕੁਰਬਾਨੀ ਹੋਈ ਸਾਰੀ ਜਾਣਦੀ, ਉਹਨਾਂ ਮੈਂ ਕਿਹਾ ਸੀ ਵੀ ਮੈਂ ਇੱਕ ਪਹਿਲਾਂ ਕਿਹਾ ਸੀ, ਉਹਨਾਂ ਕਿਹਾ ਸੀ ਵੀ ਮੈਂ ਸ਼ਾਂਤੀ ਦਾ ਵਾਅਦਾ ਕੀਤਾ, ਸ਼ਾਂਤੀ ਲਿਆਵਾਂਗਾ। ਜਦੋਂ ਸ਼ਾਂਤੀ ਜਾਂਦੀ ਮੁੜ ਕੇ ਉਹਨੇ ਕਿਹਾ ਵਿਕਾਸ ਦਾ ਵਾਅਦਾ ਕੀਤਾ, ਵਿਕਾਸ ਵੀ ਲੈ ਕੇ ਆਊਂਗਾ ਜੀ।
ਤੇ ਮੁੜ ਕੇ ਜੋ ਕੁਛ ਵਿਕਾਸ ਨੂੰ ਰੋਕਣ ਵਾਸਤੇ ਹੋਇਆ ਕਹਿੰਦੇ ਉਹ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਆ। ਲੇਕਿਨ ਮੈਂ ਜਿਹੜੇ ਮੇਰੇ ਦਾਦੇ ਪਰਦੇ ਤੋਂ ਅਧੂਰੇ ਕੰਮ ਰਹਿ ਗਏ ਉਹ ਮੋਦੀ ਸਾਹਿਬ ਨਾਲ ਮਿਲ ਕੇ ਕਰਾਂਗੇ, ਤੇ ਮੋਦੀ ਸਾਹਿਬ ਜਿਹੜੇ ਉਹ ਪੰਜਾਬ ਦੇ ਬਹੁਤ ਅਟੈਚੀ ਨੇ ਜੀ, ਤੇ ਉਹਨਾਂ ਦੇ ਅਟੈਚੀ ਪੁਣੇ ਦਾ ਅਸੀਂ ਪੰਜਾਬ ਦੇ ਲੋਕ ਕੋਲ ਪੂਰੀ ਤਰ੍ਹਾਂ ਫਾਇਦਾ ਲਵਾਂਗੇ। ਤੇ ਤੁਹਾਨੂੰ ਪਤਾ ਇਸ ਤੋਂ ਪਹਿਲਾਂ ਸੁਨੀਲ ਜਾਖੜ ਹੋਰੀ ਜੀ, ਕੈਪਟਨ ਅਮਰਿੰਦਰ ਹੋਰ ਵੀ ਬੜੇ ਕਸੀਦੇ ਪੜ ਚੁੱਕੇ, ਜਿਹਨਾਂ ਨੂੰ ਮੁੱਖ ਮੰਤਰੀ ਵੀ ਬਣਾਇਆ ਤੇ ਕਿਤੇ ਪਾਰਟੀ ਦਾ ਪ੍ਰਧਾਨ ਵੀ ਬਣਾਇਆ ਜੀ। ਜਾਖੜ ਪਰਿਵਾਰ ਦੇ ਜਿੰਨੇ ਕਿਸਾਨ ਕਾਂਗਰਸ ਦੇ ਉਹ ਤੇ ਸ਼ਾਇਦ ਬਹੁਤ ਹੀ ਜ਼ਿਆਦਾ ਨੇ ਤੇ ਘੱਟ ਕੈਪਟਨ ਦੇ ਵੀ ਨਹੀਂ ਗਏ। ਜਦੋਂ 1947 ਦੀ ਵੰਡ ਤੋਂ ਬਾਅਦ ਦੇ ਵਿੱਚ ਤੁਹਾਨੂੰ ਪਤਾ ਜਿਹੜੇ ਹੈਗੇ ਨਾ ਸਾਡੇ ਰਾਜੇ ਮਹਾਰਾਜੇ ਇਹ ਮੌਸਮ ਵਿਗਿਆਨੀ ਬੜੇ ਤਕੜੇ ਹੁੰਦੇ ਆ ਜੀ। ਇਹ ਮੌਸਮ ਵੇਖਦੇ ਸਿਆਸੀ ਮੌਸਮ ਕਿਸ ਤਰ੍ਹਾਂ ਦਾ ਉਸ ਪਾਸੇ ਤੁਰ ਪੈਂਦੇ ਤੇ ਇਸ ਪਾਸੇ ਸਾਨੂੰ ਫਾਇਦਾ ਉੱਧਰ ਹੀ ਤੁਰ ਪਊ। ਇਸ ਕਰਕੇ ਪਹਿਲਾਂ ਸੁਨੀਲ ਦੱਤੂ ਹੀ ਚਲੇ ਗਏ, ਫਿਰ ਬਕਾਇਦਾ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਵੀ ਚਲੇ ਗਏ, ਉਹਨਾਂ ਦੀ ਹੁਣ ਪਤਨੀ ਵੀ ਚਲੀ ਗਈ ਆ, ਉਹ ਉੱਥੋਂ ਤੇ ਲੜ ਰਹੀ ਆ, ਸੀਟ ਲੜ ਰਹੀ ਆ ਬਕਾਇਦਾ ਤੌਰ ਪਟਿਆਲੇ ਤੋਂ ਜੀ। ਤੇ ਤੁਹਾਨੂੰ ਇਹ ਵੀ ਦੱਸ ਦਿਆ ਵੀ ਪਟਿਆਲੇ ਤੋਂ ਬਕਾਇਦਾ ਤੌਰ ਤੇ ਕਾਂਗਰਸ ਵੱਲੋਂ ਧਰਮਵੀਰ ਗਾਂਧੀ ਜੀ, ਡਾਕਟਰ ਧਰਮਵੀਰ ਗਾਂਧੀ ਦੇ ਆਉਣ ਦੀ ਸੰਭਾਵਨਾ ਵਾ, ਉਹ ਲਗਭਗ ਫਾਈਨਲ ਹੋ ਗਿਆ, ਉੱਥੋਂ ਚੋਣ ਲੜਨਗੇ ਤੇ ਫਿਰ ਇਹ ਜਿਹੜਾ ਮੁਕਾਬਲਾ ਬੜਾ ਰੌਚਕ ਹੋ ਜੂਗਾ ਜੀ। ਦੂਸਰੇ ਪਾਸੇ ਬਿੱਟੂ ਦੀ ਜਿਹੜੀ ਗੱਲ ਸੀ ਉਹਨੂੰ ਕਿਹਾ ਜਾ ਰਿਹਾ ਸੀ ਤੂੰ ਜਾ ਕੇ ਅਨੰਦਪੁਰ ਸਾਹਿਬ ਚਲ ਜਾ, ਤੂੰ ਲੁਧਿਆਣਾ ਛੱਡ ਦੇ, ਕਿਉਂ ਲੁਧਿਆਣੇ ਦੇ ਵਿੱਚ ਜਿਹੜੀ ਪਾਪੂਲੇਸ਼ਨ ਹਿੰਦੂ ਕਮਿਊਨਿਟੀ ਕਾਫੀ ਵੱਧ ਗਈ ਹੈ, ਤੇ ਉਹ ਕਹਿੰਦੇ ਜੀ ਮੈਂ ਕਿਉਂ ਜਾਵਾਂ, ਦੋ ਵਾਰੀ ਇੱਥੋਂ ਮੈਂ ਐਮ ਪੀ ਰਿਹਾ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ ਰਿਹਾ, ਉਹ ਇਸ ਗੱਲ ਤੋਂ ਇਨਕਾਰੀ ਸੀਗਾ। ਤੇ ਜਦੋਂ ਉਹਨੇ ਮਹਿਸੂਸ ਕੀਤਾ ਵੀ ਮੇਰੀ ਟਿਕਟ ਕੱਟੀ ਜਾ ਸਕਦੀ ਆ ਤੇ ਫਿਰ ਉਹਨੇ ਆਪਣਾ ਜਿਹੜਾ ਸੀ ਸਰਪੰਚ ਰਚਨਾ ਸੀ ਰੱਚ ਦਿੱਤਾ ਤੇ ਬੀਜੇਪੀ ਚਲੇ ਗਿਆ ਜੀ। ਹੁਣ ਟਿਕਟ ਤੇ ਬੀਜੇਪੀ ਲੁਧਿਆਣੇ ਤੋਂ ਮਿਲ ਜਾਏਗੀ ਕੋਈ ਗੱਲ ਨੀ, ਬੰਦਾ ਹੀ ਨੀ ਹੈ ਕੋਈ, ਬੰਦੇ ਉਹ ਤਾਂ ਭਾਲਦੇ ਫਿਰਦੇ ਆ, ਬਿਲਕੁਲ ਭਾਲਦੇ ਫਿਰਦੇ ਆ। ਤੇ ਗਾਂ ਜਿੱਤ ਹਾਰ ਦਾ ਫੈਸਲਾ ਤਾਂ ਉੱਥੋਂ ਦੇ ਵੋਟਰ ਕਰਨਗੇ ਵੀ ਭਾਜਪਾ ਨੂੰ ਕਿੰਨੀਆਂ ਵੋਟਾਂ ਪਾਉਣੀਆਂ, ਪਰ ਮੈਂ ਇਹ ਗੱਲ ਕਹਿ ਦੂੰਗਾ ਕਿਸਾਨਾਂ ਦੀ ਸਪੋਰਟ ਤੋਂ ਬਗੈਰ ਕੋਈ ਵੀ ਸੀਟ ਇੱਥੇ ਕੱਢਣੀ ਸੌਖੀ ਨਹੀਂ ਨਹੀਂ। ਇਸ ਤਰੀਕੇ ਨਾਲ ਬਠਿੰਡੇ ਦੇ ਵਿੱਚ ਕਿਸਾਨਾਂ ਨੇ ਕੱਲ੍ਹ ਇਹਨਾਂ ਦੇ ਪੋਸਟਰ ਪਾੜਤੇ ਆ, ਫਲੈਕਸਾਂ ਪਾੜਤੀਆਂ, ਭਾਈ ਤੁਸੀਂ ਸਾਨੂੰ ਹਰਿਆਣੇ 'ਚ ਨਹੀਂ ਵੰਡ ਦਿੱਤਾ ਤਾਂ ਅਸੀਂ ਪੰਜਾਬ 'ਚ ਨੂੰ ਕਿਉਂ ਵੰਡ ਦਈਏ। ਤੇ ਬਕਾਇਦਾ ਤੌਰ 'ਤੇ ਸੁਨੀਲ ਜਾਖੜ ਉਸ ਮੀਟਿੰਗ ਨੂੰ ਆ ਕੇ ਸੰਬੋਧਨ ਕਰਦਾ ਸੀ ਤੇ ਸੁਨੀਲ ਜਾਖੜ ਰਸਤੇ 'ਚੋਂ ਮੁੜ ਗਏ, ਭਾਈ ਮੈਨੂੰ ਕੰਮ ਪੈ ਗਿਆ ਮੈਂ ਨਹੀਂ ਆ ਸਕਦਾ। ਅੱਛਾ ਜੀ, ਰਾਹ 'ਚੋਂ ਹੀ ਮੁੜ ਗਏ ਜੀ। ਇਸ ਕਰਕੇ ਭਾਵੇਂ ਕਿਹਾ ਜਾਂਦਾ ਵਾ ਨਹੀਂ ਕਿ ਉਹ ਕਿਤੇ ਹੋਰ ਕੰਮ ਗਏ ਸੀ ਉਹ ਨਹੀਂ ਆ ਸਕੇ, ਲੇਕਿਨ ਵਾਪਸ ਮੁੜ ਗਏ ਉੱਥੇ ਜਦੋਂ ਹਾਲਾਤ ਵੇਖੇ ਵੀ ਇੱਥੇ ਦੀ ਗੜਬੜ ਆ। ਤੇ ਇਹੋ ਹੀ ਹਾਲਾਤ ਜਿਹੜੇ ਹੁਣ ਬਾਕੀ ਥਾਵਾਂ ਤੇ ਵੀ ਪੰਜਾਬ 'ਚ ਹੋਣਗੇ, ਤੇ ਖਾਸ ਕਰਕੇ ਤੁਹਾਨੂੰ ਪਤਾ ਮਾਲਵੇ 'ਚ ਸਭ ਤੋਂ ਵੱਧ ਸੀਟਾਂ ਲੋਕ ਸਭਾ ਦੀਆਂ ਨੇ, ਬਿਲਕੁਲ। ਤੇ ਮਾਲਵੇ 'ਚ ਕਿਸਾਨਾਂ ਦਾ ਬਹੁਤ ਜ਼ੋਰ ਆ, ਜਿਹੜੀ ਮਰਜ਼ੀ ਸੀਟ ਲੈ ਲਓ ਉਹ ਕਿਸਾਨਾਂ ਦੀ ਸਪੋਰਟ ਤੋਂ ਬਗੈਰ ਜਿੱਤਣੀ ਬਹੁਤ ਔਖੀ ਹੈ ਜੀ। ਅੱਛਾ ਮੈਨੂੰ ਇੱਕ ਚੀਜ਼ ਦੱਸੋ ਵੀ ਆਪਾਂ ਹੁਣ ਗੱਲ ਕਰਦੇ ਹਾਂ ਵਿੱਚ ਈਡੀ ਆਪਣੇ ਚੱਲ ਪਿਆ, ਕਹਿੰਦੇ ਜੀ ਪਤਾ ਤਾਂ ਤੁਹਾਨੂੰ ਵੀ ਹੈ ਪਤਾ ਮੈਨੂੰ ਵੀ ਹੈ ਵੀ ਨਾਵਾਂ ਨੂੰ ਇਕੱਠਾ ਇੱਧਰ ਉੱਧਰੋਂ ਤਾਂ ਹਰੇਕ ਲੀਡਰ ਹੀ ਕਰਦਾ ਹੈ। ਈਡੀ ਦੀ ਕਹਿੰਦੇ ਬੜੀ ਚੱਲ ਵੀ ਕਹਿੰਦੇ ਈਡੀ ਵਾਲਿਆਂ ਤੋਂ ਬਾਂਹ ਮਰੋੜੀ ਗਈ ਹੈ, ਕਿਉਂਕਿ ਹੁਣ ਵੇਖਿਆ ਜਾਵੇ ਤਾਂ ਕਾਂਗਰਸ ਦੇ ਬਲਬੂਤੇ 'ਤੇ ਹੀ ਭਾਜਪਾ ਆ ਗਈ, ਪ੍ਰਧਾਨ ਵੀ ਕਾਂਗਰਸ ਦਾ ਲੈ ਲਿਆ, ਮੁੱਖ ਮੰਤਰੀ ਵੀ ਕਾਂਗਰਸ ਤੋਂ ਲੈ ਲਿਆ, ਐਮ ਪੀ ਵੀ ਕਾਂਗਰਸ ਤੋਂ ਲੈ ਲਿਆ, ਠੀਕ ਹੈ ਨਾ ਜੀ। ਮੈਂ ਜਿਹੜੀ ਗੱਲ ਤੁਹਾਨੂੰ ਅੰਦਰਲੀ ਦੱਸਦਾ, ਜਿਹੜੇ ਭਾਜਪਾ ਦੇ ਪੁਰਾਣੇ ਟਕਸਾਲੀ ਨੇ ਜਿਵੇਂ ਆਮ ਆਦਮੀ ਪਾਰਟੀ ਦਾ ਪੁਰਾਣਾ ਕੇਡਰ ਜਿਹਨਾਂ ਨੇ ਦਰੀਆਂ ਵਿਛਾਈਆਂ, ਉਹ ਜਿਵੇਂ ਲੀਡਰਾਂ ਤੋਂ ਔਖੇ ਨੇ ਉਵੇਂ ਭਾਜਪਾ ਵਾਲੇ ਵੀ ਔਖੇ ਨੇ, ਉਹ ਅੰਦਰ ਖਾਤੇ ਕੱਛਾਂ ਮਾਰਦੇ ਵੀ ਇਹਨਾਂ ਦੇ ਪੈਰ ਨਾ ਲੱਗਣ, ਸਾਡੇ ਨਾਲ ਤਾਂ ਜਿਹੜੀ ਬੀਤੂਗੀ ਬੀਤੂਗੀ, ਉਹਨਾਂ ਨੂੰ ਇਹ ਪਤਾ ਵੀ ਦੇਖੋ ਇੱਥੋਂ ਜਿੱਤਦੇ ਤਾਂ ਹੈ ਨਹੀਂ, ਪਰ ਉਹ ਵੀ ਕੱਛਾਂ ਮਾਰਦੇ ਵੀ ਇਹਨਾਂ ਦੀ ਟਾਪ ਲਵਾਈਏ। ਹੁਣ ਬਿੱਟੂ ਕਿੰਨਾ ਕੁ ਉਹਨਾਂ ਨਾਲ ਸਹਿਮਤੀ ਪ੍ਰਗਟ ਕਰ ਲੂਗਾ। ਹੁਣ ਬਠਿੰਡੇ ਤੁਸੀਂ ਦੇਖੇ ਆ, ਮਨਪ੍ਰੀਤ ਬਾਦਲ ਦੇ ਜਸਾਲਾ ਸਾਹਿਬ ਇੱਥੇ ਆਉਂਦੇ ਨੇ, ਆ ਕੇ ਮੀਟਿੰਗਾਂ ਸ਼ੁਰੂ ਕਰਤੀਆਂ, ਭਾਜਪਾ ਵਾਲਿਆਂ ਨੇ ਕੰਨ ਮਰੋੜਤਾ ਵੀ ਤੂੰ ਮੀਟਿੰਗਾਂ ਕਿਵੇਂ ਸ਼ੁਰੂ ਕਰ ਸਕਦਾ ਇੱਥੇ ਜਦੋਂ ਸਾਡਾ ਪ੍ਰਧਾਨ ਬੈਠਾ ਜ਼ਿਲ੍ਹਾ ਪ੍ਰਧਾਨ, ਉਹ ਤੋਂ ਬਿਨਾਂ ਕਿਵੇਂ ਗੱਲ ਬਣਦੀ ਆ। ਇੱਥੇ ਸਰੂਪ ਚੰਦ ਸਿੰਗਲਾ ਅਕਾਲੀ ਦਲ ਤੋਂ ਭਾਜਪਾ 'ਚ ਗਏ ਨੇ, ਉਹ ਕੱਲ੍ਹ ਜਿਹੜਾ ਇੱਥੇ ਇਹਨਾਂ ਦਾ ਇਕੱਠ ਹੋਣਾ ਸੀਗਾ ਉੱਥੇ, ਉਹ ਵੀ ਅੰਦਰਲੇ ਜਿਹੜੇ ਪੁਰਾਣੇ ਟਕਸਾਲੀ ਭਾਜਪਾ ਹੀ ਆ ਉਹ ਵੀ ਨੱਕ ਜੇ ਮਲਦੇ ਫਿਰਦੇ ਸੀਗੇ ਵੀ ਯਾਰੇ ਸਾਡੇ ਕਹਿੰਦੇ ਪਹਿਲਾਂ ਛਿੱਤਰ ਮਾਰਦੇ ਰਹੇ ਹੁਣ ਸਾਡੇ ਸਿਰ 'ਤੇ ਬਿਠਾ ਤੇ। ਤੁਹਾਨੂੰ ਪਤਾ ਹੋਏਗਾ ਜਦੋਂ ਸੁਨੀਲ ਜਾਖੜ ਨੂੰ ਉਹ ਕਾਂਗਰਸ ਭਾਜਪਾ ਸ਼ਾਮਿਲ ਹੋਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਜੀ, ਉਹਨਾਂ ਦਾ ਵਿਰੋਧ ਕਿਹਨੇ ਕੀਤਾ? ਉਹਨਾਂ ਦਾ ਵਿਰੋਧ ਅਸ਼ਵਨੀ ਸ਼ਰਮਾ ਨੇ ਕੀਤਾ ਸੀਗਾ, ਭਾਈ ਤੁਸੀਂ ਇਹਨਾਂ ਲੋਕਾਂ ਲਿਆ ਕੇ ਸਿਰ 'ਤੇ ਸਾਡੇ ਬਿਠਾਈ ਜਾਂਦੇ ਹੋ ਜਿਹੜੇ ਅਸੀਂ ਪਹਿਲੇ ਚਿਰ ਤੋਂ ਲੰਮੇ ਸਮੇਂ ਤੋਂ ਜੁੜੇ ਹਾਂ ਭਾਜਪਾ ਨਾਲ ਜੀ, ਸਾਡੀ ਕੋਈ ਤੁਸੀਂ ਪੁੱਛ ਪੜਤਾਲ ਨਹੀਂ ਕਰਦੇ।
ਫਿਰ ਸੁਨੀਲ ਜਾਖੜ ਦਾ ਤੇ ਅਸ਼ਵਨੀ ਸ਼ਰਮਾ ਦਾ ਕਿਤੇ ਮੇਲ ਹੁੰਦਾ ਤੇ ਅਸ਼ਵਨੀ ਸ਼ਰਮਾ ਕਹਿੰਦਾ ਜੀ ਮੈਨੂੰ ਤੁਹਾਡੇ ਤੇ ਕੋਈ ਗਿਲਾ ਨਹੀਂ, ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਤੇ ਮੇਰਾ ਗਿਲਾ ਹਾਈ ਕਮਾਂਡ ਦੇ ਨਾਲ ਆ, ਵੀ ਜਿਹਨਾਂ ਵਰਕਰਾਂ ਨੇ ਦਰੀਆਂ ਵਿਛਾਈਆਂ, ਜਿਹਨਾਂ ਨੇ ਪੰਜਾਬ ਦੇ ਵਿੱਚ ਮਾੜੇ ਮੋਟੇ ਭਾਜਪਾ ਦੇ ਪੈਰ ਲਾਏ ਆ, ਜਿਹਨਾਂ ਨੇ ਤਿੰਨ ਤਿੰਨ ਸੀਟਾਂ ਇੱਥੋਂ ਜਿਤਾ ਕੇ ਤੁਹਾਨੂੰ ਦਿੱਤੀਆਂ ਨੇ ਲੋਕ ਸਭਾ ਦੀਆਂ, ਜਿਹਨਾਂ ਨੇ 20 ਤੋਂ ਲੈ ਕੇ 23 ਤੱਕ ਤੁਹਾਨੂੰ ਵਿਧਾਨ ਸਭਾ ਸੀਟਾਂ ਜਿਤਾ ਕੇ ਦਿੱਤੀਆਂ, ਤੁਸੀਂ ਉਹਨਾਂ ਨੂੰ ਇਗਨੋਰ ਕਰ ਰਹੇ ਹੋ। ਕਹਿੰਦਾ ਮੇਰਾ ਗਿਲਾ ਕੇਂਦਰ ਨਾਲ ਆ, ਜੇ ਉਹਦਾ ਗਿਲਾ ਕੇਂਦਰ ਨਾਲ ਹੈ ਤੇ ਹੁਣ ਜਿਹੜੇ ਉੱਥੋਂ ਦੇ ਭਾਜਪਾਈ ਹੋਣਗੇ ਲੁਧਿਆਣੇ ਦੇ, ਉਹ ਵੀ ਆਪਣੀ ਕਿੜ ਜ਼ਰੂਰ ਕੱਢਣਗੇ। ਇਹ ਯਾਦ ਰੱਖ ਲੈਣ, ਚੁੱਪ ਕਰਕੇ ਬਿੱਟੂ ਭਾਜੀ ਹੁਣ ਬੈਠਾ ਚਲੇ ਗਏ, ਕੋਈ ਗੱਲ ਨੀ, ਜਾਣ ਜੀ ਸਕੇ। ਇੱਕ ਜਿਹੜੀ ਗੱਲ ਤੁਸੀਂ ਕਹੀ ਆ ਬਿਲਕੁਲ ਠੀਕ ਆ, ਵੀ ਉਹਨਾਂ ਦੇ ਵਿੱਚ ਰਿਜੈਂਟਮੈਂਟ ਪਾਈ ਜਾ ਰਹੀ ਆ, ਉਹਨਾਂ ਦੇ ਵਿੱਚ ਗੁੱਸਾ ਪਾ ਜਾ ਰਿਹਾ, ਉਹਨਾਂ ਵਿੱਚ ਗਿਲਾ ਪਾਇਆ ਜਾ ਰਿਹਾ, ਤੇ ਜੇ ਉਹ ਇਹੋ ਜਿਹੀ ਜਮਾਤ ਆਏ ਕੇ ਇਹਨਾਂ ਦੇ ਇੱਕ ਫੋਨ ਦੇ ਉੱਤੇ ਇੱਕ ਮੈਸੇਜ ਦੇ ਫੈਸਲੇ ਹੁੰਦੇ ਆ ਭਾਈ ਆਹ ਆਪਾਂ ਕਰਨਾ, ਉਹ ਕਰ ਦਿੰਦੇ ਆ ਮੁੜ ਕੇ। ਹੋ ਸਕਦਾ ਕਿ ਜਿਸ ਤਰੀਕੇ ਨਾਲ ਅੱਜ ਦੀ ਡੇਟ ਦੇ ਵਿੱਚ ਪੰਜਾਬ ਨੂੰ ਅੱਖੋਂ ਪਰੋਖੇ ਕੀਤਾ ਗਿਆ ਵਾ ਕੇਂਦਰ ਵੱਲੋਂ, ਵੀ ਨਾ ਇਹਨਾਂ ਦੀ ਕੋਈ ਮੰਗ ਮੰਨਣੀ ਆ, ਨਾ ਇਹਨਾਂ ਦੀ ਕੋਈ ਗੱਲ ਸੁਣਨੀ ਆ, ਸਾਨੂੰ ਪੰਜਾਬ ਦੀ ਲੋੜ ਹੀ ਨਹੀਂ, ਲੋੜ ਹੀ ਨਹੀਂ ਹੈਗੀ। ਉਹਨੇ ਤਾਂ ਦਿਖਾਉਣਾ ਹੈ, ਪੰਜਾਬ ਦਾ ਸ਼ੀਸ਼ਾ ਦਿਖਾਉਣਾ, ਪੰਜਾਬ ਦੇ ਵਿੱਚ ਜੇ ਆ ਗਏ ਵਿੱਚੇ ਤੁਹਾਡੇ ਕਿਸਾਨ ਜਿਹੜੇ ਵਿਰੋਧ ਕਰ ਰਹੇ ਉਹ ਵੀ ਦਿਖਾਉਣੇ, ਦੇਖੋ ਜੀ ਹਮ ਵਹਾਂ ਤੋਂ ਹਮੇ ਤੋਂ ਘੁਸਣੇ ਨਹੀਂ ਦਿੱਤੇ ਗਾਵੋਂ ਮੇ, ਉਹ ਤੋਂ ਦੇਖੋ ਐਸੇ ਹੋ ਰਿਹਾ, ਖਾਲਿਸਤਾਨੀ ਹੈ, ਹਮਨੇ ਬੋਲਾ ਥਾ ਨਾ ਯੇ ਖਾਲਿਸਤਾਨੀ ਹੈ। ਬਿਲਕੁਲ ਕਈ ਪ੍ਰਕਾਰ ਦੀਆਂ ਟਿੱਪਣੀਆਂ ਕਰਨਗੇ, ਲੇਕਿਨ ਇਹਨਾਂ ਦਾ ਵਿਰੋਧ ਵੇਖੋ ਯੂਪੀ ਚ ਕੀ ਕੀਤਾ ਇਹਨਾਂ ਨੇ ਜੀ। ਯੂਪੀ ਦੇ ਵਿੱਚ ਮੇਰਠ ਦੇ ਵਿੱਚੋਂ ਜਿਹੜਾ ਪੱਛਮੀ ਯੂਪੀ ਆ ਉੱਥੋਂ ਹੁਣ ਇਹ ਸੈਲੀਬ੍ਰਿਟੀ ਲੈ ਰਹੇ ਨੇ। ਪਹਿਲਾਂ ਸੈਲੀਬ੍ਰਿਟੀ ਲਿਆਂਦਾ ਉਹ ਲਿਆਂਦਾ ਭਾਜਪਾ ਵਾਲਿਆਂ ਨੇ ਜਿਹੜਾ ਅਰੁਣ ਗੋਇਲ ਸੀ ਰਾਮਾਇਣ ਦੇ ਵਿੱਚ, ਜਿਹੜਾ ਰਾਮ ਦਾ ਰੋਲ ਕੀਤਾ ਸੀ ਜੀ। ਹੁਣ ਕਿੰਨੇ ਕੁ ਲੋਕ ਉਹਨੂੰ ਅਪਣਾਉਂਦੇ ਆ ਤੇ ਕਿੰਨੇ ਕੁ ਉਹਦੇ ਨਾਲ ਚੁਲਦੇ, ਕਿ ਉਹ ਕਹਾਣੀ ਹੁਣ ਪੁਰਾਣੀ ਹੋ ਚੁੱਕੀ, ਕੋਈ ਨਵਾਂ ਹੁੰਦਾ ਤੇ ਵੱਖਰਾ ਸੀਗਾ। ਕੰਗਣਾ ਰਣੌਤ ਜਿਹੜੀ ਬੀਬੀ ਚਾਹੁੰਦੀ ਸੀ ਵੀ ਮੈਨੂੰ ਚੰਡੀਗੜ੍ਹ ਤੋਂ ਟਿਕਟ ਮਿਲ ਜੇ ਕਿ ਮੈਂ ਚੰਡੀਗੜ੍ਹ ਪਲੀ, ਮੈਂ ਪ੍ਰਵਾਨ ਹੋਈ ਤੇ ਪੜ੍ਹੀ ਲਿਖੀ ਹੈ, ਲੇਕਿਨ ਉਹਨੂੰ ਮੰਡੀ ਤੱਕ ਦਿੱਤਾ ਗਿਆ। ਹੁਣ ਮੰਡੀ ਤੋਂ ਇਹ ਗੱਲ ਕਹਿੰਦੀ ਹੈ ਵੀ ਜੇ ਮੈਂ ਇੱਥੋਂ ਜਿੱਤਦੀ ਹਾਂ ਤੇ ਮੈਂ ਆਪਣੇ ਲੋਕਾਂ ਦੀ, ਦੇਸ਼ ਦੀ ਪੂਰੀ ਤਨੋ ਮਨੋ ਕੇ ਸੇਵਾ ਕਰੂੰਗੀ ਜੀ। ਲੇਕਿਨ ਉਹਨੂੰ ਵੀ ਤੇ ਇਸ ਗੱਲ ਦਾ ਹੀ ਮੁਆਵਜ਼ਾ ਮਿਲਿਆ ਨਾ, ਭਾਈ ਤੂੰ ਮੋਦੀ ਸਾਹਿਬ ਦੀਆਂ ਬੜੀਆਂ ਘੋੜੀਆਂ ਗਈਆਂ ਨੇ, ਹਰ ਮੰਚ ਤੇ ਗਈਆਂ ਨੇ, ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਤੂੰ ਕਿਸਾਨਾਂ ਦਾ ਟੱਕਰ ਲਈ ਆ, ਪਰ ਉਹ ਵੀ ਦਿਨ ਯਾਦ ਰੱਖਣ ਸੀ ਜਦੋਂ ਕੀਰਤਪੁਰ ਸਾਹਿਬ ਲਾਗੇ ਦੀ ਗੱਡੀ ਘੇਰ ਲਈ ਸੀ ਤੇ 2 ਘੰਟੇ ਏਸੀ ਲੱਗਾ ਸੀ ਗੱਡੀ ਚ ਫੁੱਲ, ਤੇ ਫਿਰ ਵੀ ਉਹਨੂੰ ਪਸੀਨੇ ਆ ਜਾਂਦੇ ਸੀ ਅੰਦਰ ਜੀ। ਫਿਰ ਸਾਡੀਆਂ ਕਿਸਾਨ ਬੀਬੀਆਂ ਨੇ ਉਹਨੂੰ ਕਿਹਾ ਵੀ ਬਾਹਰ ਨਿਕਲ ਬੀਬੀ ਤੇ ਆਪਣੀ ਮਾਫ਼ੀ ਮੰਗ ਤੇ ਦੌੜ ਜਾ, ਬਾਹਰ ਨਿਕਲ ਕੇ ਗੱਲ ਦੀ ਮਾਫ਼ੀ ਮੰਗਣੀ ਪਈ ਸੀ, ਜੋ ਪਿੱਛੇ ਹੋਇਆ ਗਲਤ ਹੋਇਆ ਗਾਹ ਨੀ ਹੋਊਗਾ। ਉਹ ਮੰਡੀ ਤੋਂ ਟਿਕਟ ਮਿਲ ਗਈ ਉਹਨੂੰ। ਇਸ ਕਰਕੇ ਜਿੱਥੇ ਜਿੱਥੇ ਕੋਈ ਖਤਰਾ ਮਹਿਸੂਸ ਕਰ ਰਿਹਾ ਨਾ, ਉੱਥੇ ਉੱਥੇ ਸੈਲੀਬ੍ਰਿਟੀ ਲੈ ਰਹੇ, ਜਿਵੇਂ ਇੱਥੇ ਪੰਜਾਬ ਦੇ ਚ ਲੈ ਕੇ ਆਏ ਸੀ ਆਪਣੇ ਸਨੀ ਦਿਓਲ ਨੂੰ, ਤੇ ਜਿਹਨੇ ਆ ਕੇ ਪੁੱਛਿਆ ਹੀ ਨੀ ਮੁੜ ਕੇ ਉਹ ਲੋਕ ਉੱਥੋਂ ਦੇ ਹੈਗੇ ਕਿ ਨਹੀਂ ਹੈਗੇ ਜੀ। ਤੁਹਾਡੇ ਸਾਹਮਣੇ ਤੁਸੀਂ ਆਪ ਹੀ ਦੱਸਦੇ ਹੁੰਦੇ ਹੋ, ਬੀਕਾਨੇਰ ਤੋਂ ਧਰਮਿੰਦਰ ਖਲੋਤਾ ਸੀ, ਜਿੱਤ ਕੇ ਮੁੜ ਕੇ ਵਾਪਸ, ਬਾਤ ਹੀ ਨੀ ਪੁੱਛੀ ਉਹ ਬੀਕਾਨੇਰ ਵਾਲਿਆਂ ਦੀ। ਮਥੁਰਾ ਤੋਂ ਹਿਮਨਾ ਹਿਮਾਲਾ ਨੇ ਲੜੀ ਸੀ ਪਿਛਲੀ, ਮੁੜ ਕੇ ਆਈ ਨੀ, ਉਦੋਂ ਤੇ ਕਣਕ ਵੱਢਣ ਡਈ ਸੀ, ਜੋ ਕਰਦੀ ਸੀ ਮੈਂ ਕਣਕ ਵੱਢ ਰਹੀ ਹਾਂ, ਲੇਕਿਨ ਮੁੜ ਕੇ ਲੱਭੀ ਨੀ ਉਹ। ਇਸ ਕਰਕੇ ਸੈਲੀਬ੍ਰਿਟੀਆਂ ਦੇ ਉੱਤੇ ਵੀ ਜਿਹੜੇ ਲੋਕ ਖਫਾ ਨੇ ਵੀ ਮੁੜ ਕੇ ਇਹ ਬਾਤ ਨੀ ਪੁੱਛਦੇ ਤੇ ਕਿੱਥੇ ਜਾਣਾ ਅਸੀਂ। ਲੇਕਿਨ ਭਾਜਪਾ ਦੀ ਕੋਸ਼ਿਸ਼ ਇਹ ਆ ਵੀ ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਇਹੋ ਜਿਹੇ ਬੰਦੇ ਲੈ ਕੇ ਆਓ ਜਿਹੜੇ ਬੰਦੇ ਸੈਲੀਬ੍ਰਿਟੀ ਟਾਈਪ ਹੋਣ, ਤੇ ਸਾਨੂੰ 4 ਵੋਟਾਂ ਮਿਲ ਜਾਣ ਉੱਥੋਂ, ਬੇ ਕਹਿਣ ਜੋਗੇ ਹੋ ਰਹੀ ਸਾਨੂੰ ਆਹ ਪੈਣੀਆਂ ਪੈ ਗਈਆਂ। ਹਾਂ ਬਿਲਕੁਲ ਬਿਲਕੁਲ, ਹੁਣ ਤਾਂ ਇੰਨੀਆਂ ਪੈ ਗਈਆਂ ਵਾਲਾ ਹਾਲ ਹੀ ਆ ਜੀ। ਜਿਹੜੀ ਗੱਲ ਤੁਸੀਂ ਕਹੀ ਆ ਵੀ ਜਿਹੜੇ ਪੁਰਾਣੇ ਇਹਨਾਂ ਦੇ ਵਰਕਰ ਨੇ ਉਹ ਦੁਖੀ ਨੇ, ਤੁਸੀਂ ਇਹਨਾਂ ਨੂੰ ਲਿਆ ਕੇ ਸਾਡੇ ਸਿਰ ਤੇ ਬਿਠਾ ਰਹੇ ਹੋ, ਅਸੀਂ ਇਹਨਾਂ ਦਾ 4 ਪਾਉਣਾ ਕਿਤੇ, ਸਾਨੂੰ ਕੀ ਲੋੜ ਇਹਨਾਂ ਦੀ, ਅਸੀਂ ਆਪ ਆਪਣੇ ਸਮਰਥ ਹੈਗੇ। ਇਸ ਕਰਕੇ ਉਹ ਆਪਣਾ ਜਲਵਾ ਵਿਖਾ ਸਕਦੇ ਨੇ, ਇਹ ਗੱਲ ਕੋਈ ਸ਼ੱਕ ਵਾਲੀ ਗੱਲ ਨੀ ਹੈਗੀ। ਸੋ ਬਿਲਕੁਲ ਕੋਈ ਕਾਰਨ ਖਾਸ ਬਿੱਟੂ ਨੇ ਕੀ ਦੱਸਿਆ ਵੀ ਮੈਂ ਕਿਉਂ ਗਿਆ, ਕੋਈ ਇਹੋ ਜਿਹੀ ਇੱਕਦਮ ਜਾਣਾ ਜਿਹੜੀ ਗੱਲ ਤੁਸੀਂ ਕਹੀ, ਹੋ ਸਕਦਾ ਈਡੀ ਦਾ ਵੀ ਕੋਈ ਪੰਗਾ ਹੋਵੇ, ਪੋਸੀਬਿਲਟੀ ਕੋਈ ਸੀਬੀਆਈ ਦਾ ਪੰਗਾ ਹੋਵੇ, ਕੰਮ ਤੇ ਮਾੜੇ ਚੰਗੇ ਸਾਰੇ ਕਰਦੇ ਹੀ ਨੇ। ਦੂਸਰੀ ਚੀਜ਼ ਜਿਹੜੇ ਇਹਨਾਂ ਦੇ ਕਾਂਗਰਸ ਦੇ ਹੈਗੇ ਜੀ ਭਾਰਤ ਭੂਸ਼ਣ ਆਸ਼ੂ, ਕਿਸੇ ਵੇਲੇ ਇਹਨਾਂ ਦੀ ਮੁੱਛ ਦਾ ਵਾਲ ਹੁੰਦੇ ਸੀ ਤੇ ਅੱਜ ਕੱਲ੍ਹ ਇਹਨਾਂ ਦੇ ਖਿਲਾਫ਼ ਸੀ, ਭਾਈ ਟਿਕਟ ਤੇ ਮੈਂ ਲੜਨੀ ਇੱਥੋਂ ਜੀ,
ਇਸ ਕਰਕੇ ਇਹਨਾਂ ਨੂੰ ਵੇਖ ਰਿਹਾ ਵੀ ਭਾਈ ਇੱਥੋਂ ਹੁਣ ਮੈਨੂੰ ਜਿਹੜੀ ਕਾਂਗਰਸੀ ਸਪੋਰਟ ਸ਼ਾਇਦ ਨਾ ਮਿਲੇ ਤੇ ਇਹ ਮੈਨੂੰ ਭਜਾਉਣ ਨੂੰ ਫਿਰਦੇ ਵੀ ਅਨੰਦਪੁਰ ਸਾਹਿਬ ਚੱਲਦਾ ਤੇ ਮੈਂ ਹਰਨਾ ਵੀ ਹੈਗਾ ਤੇ ਮੈਂ ਚੰਗੀ ਤਰ੍ਹਾਂ ਹਰਾਂ ਫਿਰ ਕਿਸੇ ਦੇ ਲੜ ਲੱਗ ਕੇ ਹਾਰ ਜਾ ਲੜ ਲੱਗ ਕੇ ਹਰਾ ਜੀ ਵੀ ਕਹਿਣ ਜੋਗਾ ਤਾਂ ਹੋਏ ਮੈਨੂੰ ਕੱਲ੍ਹ ਨੂੰ ਜੇ ਜਿੱਤ ਕੇ ਤਾਂ ਚੇਅਰਮੈਨ ਨਹੀਂ ਦੇ ਦਿਓ ਕੋਈ ਹਾਂਜੀ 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 ਤੇ ਤਲਾਕ ਹੋ ਗਿਆ ਜੀ ਪੱਕਾ ਫਿਰ ਸੁਨੀਲ ਜਾਖੜ ਨੇ ਕਹਿੰਦੇ ਮੋਹਰ ਲਾ ਦਿੱਤੀ ਆ ਐਕਚੁਅਲੀ ਬੇਸਿਕਲੀ ਨਾ ਆਪਾਂ ਪਹਿਲਾਂ ਵੀ ਸਮਾਜ ਤੋਂ ਗੱਲ ਕਰਦੇ ਰਹੇ ਸੀ ਵੀ ਇਹ ਊਠ ਦਾ ਬੁੱਲ ਬਣਿਆ ਸੀ ਕਿਉਂ ਅਕਾਲੀ ਵੀ ਅਕਾਲੀ ਵੇਖ ਰਹੇ ਸੀ ਵੀ ਇਸ ਵੇਲੇ ਜਿਹੜੇ ਕਿਸਾਨ ਨੇ ਉਹ ਜਿਸ ਤਰੀਕੇ ਨਾਲ ਵਿਹਾਰ ਕਰ ਰਹੇ ਬੀਜੇਪੀ ਦਾ ਜੋ ਵਿਹਾਰ ਇਹਨਾਂ ਨੂੰ ਹੋਇਆ ਮੁੜ ਕੇ ਸਾਡੇ ਨਾਲ ਵੀ ਉਹੀ ਹੋਣਾ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਕਹਿੰਦੇ ਆ ਵੀ ਸਾਡੀ ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਇਹ ਸਿਧਾਂਤਾਂ ਦੀ ਪਾਰਟੀ ਹੈ ਜੀ ਪਹਿਲੀ ਵਾਰੀ ਕਿਹਾ ਚੰਗੀ ਗੱਲ ਆ ਸਿਧਾਂਤ ਅਹਿਮ ਇਹ ਪਾਰਟੀ ਅਸੀਂ ਇਸ ਵਾਸਤੇ ਨੀ ਬਣਾਈ ਅਸੀਂ ਰਾਜ ਕਰਨਾ ਵਾ ਅਸੀਂ ਕਹਿੰਦੇ ਅਸੀਂ ਪੰਜਾਬ ਦੇ ਹਿੱਤਾਂ ਦੀ ਪੰਜਾਬ ਦੇ ਪੰਜਾਬੀਆਂ ਦੀ ਹਿੱਤਾਂ ਦੀ ਰਾਖੀ ਕਰਨ ਵਾਸਤੇ ਪਾਰਟੀ ਬਣਾਈ ਆ ਇਹ ਕੁਛ ਹੱਦ ਤੱਕ ਗੱਲ ਸਹੀ ਆ ਜਦੋਂ 1920 ਦੇ ਵਿੱਚ ਦੀ ਬੁਨਿਆਦ ਰੱਖੀ ਗਈ ਸੀ ਤੇ 17 ਸਾਲ ਤੱਕ ਇਹਨੇ ਕੋਈ ਇਲੈਕਸ਼ਨ ਨਹੀਂ ਸੀ ਲਈ ਕੋਈ ਪੋਲੀਟੀਕਲ ਗਤੀਵਿਧੀ ਨਹੀਂ ਸੀ ਜੁਲਮ ਤੇ ਜ਼ਾਲਮ ਦੇ ਨਾਲ ਟੱਕਰ ਲੈਣ ਦਾ ਪ੍ਰੋਗਰਾਮ ਸੀ ਇਹਨਾਂ ਦਾ 1937 ਚ ਆ ਕੇ ਫਿਰ ਇਹਨਾਂ ਜਿਹੜੀ ਇਲੈਕਸ਼ਨ ਲੜੀ ਸੀ ਵੀ ਨਹੀਂ ਭਾਈ ਆਪਾਂ ਨੂੰ ਜਿਹੜੀ ਉਹ ਸਿਆਸੀ ਪਾਵਰ ਵੀ ਚਾਹੀਦੀ ਹੈ ਤੇ ਫਿਰ ਇਹੋ ਜਿਹੀ ਚਿਟਕ ਲੱਗੀ ਮੁੜ ਕੇ ਸਰਕਾਰਾਂ ਬਣੀਆਂ ਸਭ ਕੁਛ ਕੀਤਾ ਹੁਣ ਫਿਰ ਉਸੇ ਗੱਲ ਤੇ ਆ ਰਹੇ ਨੇ ਵੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਜਿਹੜਾ ਜਿਹੜੀ ਦਿੱਲੀ ਦੀਆਂ ਪਾਰਟੀਆਂ ਨੇ ਜੀ ਉਹ ਵੋਟ ਦੀ ਰਾਜਨੀਤੀ ਕਰਨੀਆਂ ਨੇ ਪਰ ਸ਼੍ਰੋਮਣੀ ਅਕਾਲੀ ਦਲ ਸਿਧਾਂਤ ਦੀ ਰਾਜਨੀਤੀ ਕਰੇਗਾ ਕਰਦਾ ਵਾ ਇਸ ਕਰਕੇ ਅਸੀਂ ਇਹਨਾਂ ਨੂੰ ਕੋਈ ਸਮਝੌਤਾ ਨਹੀਂ ਕੀਤਾ ਸਾਨੂੰ ਲੋੜ ਵੀ ਨਹੀਂ ਹੈਗੀ ਗੱਲ ਇੱਦਾਂ ਦੇ ਵਾਲੀ ਸਾਹਿਬ ਤੁਹਾਨੂੰ ਪਤਾ ਹੋਏਗਾ 1995 ਚ ਕਿਹਾ ਗਿਆ ਸੀ ਵੀ ਇਹ ਅਕਾਲੀ ਦਲ ਪੰਜਾਬੀ ਪਾਰਟੀ ਬਣ ਜੀ ਪਰ ਕੋਈ ਮਤਾ ਅੱਜ ਤੱਕ ਹੋਇਆ ਨਾ ਕੋਈ ਮਤਾ ਨਹੀਂ ਹੋਇਆ ਸਿਰਫ ਸਟੇਜ ਤੋਂ ਕਹਿਤਾ ਬਾਦਲ ਸਾਹਿਬ ਦੀ ਪੰਜਾਬੀ ਪਾਰਟੀ ਬਣ ਗਈ ਮਤਾ ਕੋਈ ਨਹੀਂ ਅੱਜ ਤੱਕ ਕੀਤਾ ਕਿ ਉਹਨੇ ਜੀ ਇਹ ਵੀ ਇੱਕ ਵਾਰੀ ਵੱਡੀ ਵੱਡੀ ਗੱਲ ਸੀ ਕਿਉਂ ਜਹੇਦਾਰ ਗੁਰਚਰਨ ਸਿੰਘ ਟੌਹੜਾ ਵਰਗੇ ਤਲਵੰਡੀ ਵਰਗੇ ਜਿਹੜੇ ਲੋਕ ਉਹਦੇ ਸੀ ਨਹੀਂ ਬਈ ਪੰਜਾਬੀ ਪਾਰਟੀ ਇਹ ਪੰਥਕ ਪਾਰਟੀ ਇਹਦਾ ਪੰਥਕ ਸਰੂਪ ਜਿਹੜਾ ਉਹ ਜਿੰਦਾ ਰਹਿਣਾ ਚਾਹੀਦਾ ਜੀ ਤੇ ਸੁਖਬੀਰ ਸਿੰਘ ਬਾਦਲ ਜੇ ਸਿਧਾਂਤ ਦੀ ਗੱਲ ਕਰਦੇ ਤੇ ਫਿਰ ਪੰਥਕ ਸਰੂਪ ਚ ਲਿਆਉਣਾ ਤੇ ਫਿਰ ਜਿਹੜੇ ਉਹ ਜਿਹਨ ਲਾਈਵ ਦੀ ਬੋਧਿਆਂ ਨੂੰ ਤਾਂ ਖੜੇ ਕੀਤੇ ਹੁੰਦੇ ਉਹਨਾਂ ਬਾਰੇ ਵੀ ਕੁਛ ਸੋਚਣਾ ਪੈਣਾ ਇਹਨਾਂ ਨੂੰ ਜੀ ਜੀ ਦੂਜੇ ਪਾਸੇ ਉਹਨਾਂ ਨੇ ਵੀ ਕਹਿਤਾ ਆਪਣੇ ਨੇ ਸੁਨੀਲ ਦੱਤੋ ਸੁਨੀਲ ਜਾਖੜ ਨੇ ਕਹਿਤਾ ਦੇਖੋ ਜੀ ਅਸੀਂ ਪੰਜਾਬ ਦੀ ਕਿਸਾਨੀ ਜਵਾਨੀ ਤੇ ਖੇਤੀ ਨੂੰ ਬਚਾਉਣ ਲਈ ਵਚਨਬੰਦ ਆ ਜੀ 10 ਸਾਲਾਂ ਵਿੱਚ ਜਿਹੜੀ ਆ ਉਹ ਇਹਦੇ ਵਾਸਤੇ ਬਹੁਤ ਕੰਮ ਕੀਤਾ ਸਾਡੀ ਜਿਹੜੀ ਆ ਭਾਜਪਾ ਸਰਕਾਰ ਨੇ ਸਭ ਤੋਂ ਵੱਡੀ ਗੱਲ ਉਹਨਾਂ ਕਰਤਾਰਪੁਰ ਸਾਹਿਬ ਲਾਂਘਾ ਖੋਲਣ ਦਾ ਕੀਤਾ ਵੀ ਉਹਦੇ ਸ਼ਬਦ ਬੜੇ ਵਧੀਆ ਸੀਗੇ ਸਦੀਆਂ ਤੋਂ ਬੰਦ ਪਿਆ ਸਦੀਆਂ ਤੋਂ ਹਾਂਜੀ ਸਦੀ ਇੱਕ ਵੀ ਨੀ ਹੋਈ ਉਹਨੂੰ ਠੀਕ ਹੈ ਨਾ ਸਦੀ ਇੱਕ ਵੀ ਨੀ ਹੋਈ ਅਜੇ ਸਦੀਆਂ ਤੋਂ ਬੰਦ ਪਿਆ ਲਾਂਘਾ ਕਹਿ ਸਕਦੇ ਦਹਾਕਿਆਂ ਤੋਂ ਦਹਾਕੇ ਕਹਿ ਸਕਦੇ ਸਦੀਆਂ ਤੋਂ ਕਿਹਾ ਉਹਨੇ ਸੁਣਿਆ ਤੁਸੀਂ ਬਾਈ ਕਿਤੇ ਦਾ ਤੂੰ ਕਹਿੰਦੇ ਜੀ ਪੰਜਾਬ ਦੇ ਸੁਨਹਿਰੀ ਭਵਿੱਖ ਨੂੰ ਮੰਨ ਕੇ ਅਸੀਂ ਭਾਰਤ ਦੀ ਤਰੱਕੀ ਕਰਨੀ ਹੈ ਤੇ ਇਸ ਕਰਕੇ ਅਸੀਂ ਆਪਣੇ ਲੈਵਲ ਤੇ ਚੋਲਣਾਂਗੇ ਤੇ ਆਪਣੇ 13 ਦੇ 13 ਉਮੀਦਵਾਰ ਖੜੇ ਕਰਾਂਗੇ ਤੇ ਅਸੀਂ ਮੋਦੀ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ ਚਲੋ ਇਹ ਤਾਂ ਇਹਨਾਂ ਦੀ ਗੱਲ ਹੋ ਗਈ ਤੇ ਉੱਧਰ ਜਿਹੜਾ ਆਪਣਾ ਮਨਜਿੰਦਰ ਸਿੰਘ ਸਿਰਸਾ ਹੈਂਜੀ ਉਹਦੀ ਬਿਆਨ ਤੋਂ ਪਹਿਲਾਂ ਗੱਲ ਕਰ ਲਈਏ ਕਿ ਜਿਹੜੀ ਕੇਜਰੀਵਾਲ ਦੀ ਗ੍ਰਿਫਤਾਰੀ ਦੀ ਪਟੀਸ਼ਨ ਹੈ ਜੀ ਉਹਦਾ ਕੀ ਬਣ ਰਿਹਾ ਮੈਂ ਥੋੜ੍ਹੀ ਜਿਹੀ ਹੋਰ ਸਪਸ਼ਟ ਕਰਦਾ ਜੀ ਗੱਲ ਤੁਹਾਨੂੰ ਪਤਾ ਹੋਏਗਾ ਪਿੱਛੇ ਜੇ ਇਹਨਾਂ ਤੋਂ ਜਿਹੜਾ ਸੀ ਬਸਪਾ ਨੇ ਨਾਤਾ ਤੋੜ ਲਿਆ ਸੀ ਹਾਂਜੀ ਤੇ ਮੈਨੂੰ ਲੱਗਦਾ ਵੀ ਜਿਹੜੇ ਸਾਡੇ ਸੁਖਬੀਰ ਬਾਦਲ ਜੀ ਹੈ ਜੇ ਕਿਤੇ ਹੁਣ ਫਿਰ ਇੱਕ ਵਾਰੀ ਜਾ ਕੇ ਬੇਬੀ ਜਿਹੜੀ ਹੈਗੀ ਮਾਇਆਵਤੀ ਨੂੰ ਮਿਲ ਲਿਆ ਤੇ ਇਹਨਾਂ ਦਾ ਬਸਪਾ ਸਮਝੌਤਾ ਫਿਰ ਹੋ ਜਾਣਾ ਬੀਬੀ ਨੂੰ ਥੋੜਾ ਜਿਹਾ ਬਸ ਭੂਆ ਜੀ ਕਹਿਣ ਦੀ ਲੋੜ ਹੈ ਭੂਆ ਜੀ ਕਹਿਣ ਦੀ ਲੋੜ ਥੋੜਾ ਤਰੀਕਾ ਸਮਝਾਉਣਾ ਵਧੀਆ ਹਾਂ ਕਿਉਂਕਿ ਭੂਆ ਜੀ ਨੂੰ ਫਿਰ ਸੂਟ ਸੱਪਾ ਦੇ ਆਉਂਦਾ ਬੰਦਾ ਬਿਲਕੁਲ ਆਦਰ ਮਾਣ ਕਰੇ ਆਉਂਦਾ ਜੇ ਉਹ ਸਮਝੌਤਾ ਇਹਨਾਂ ਦਾ ਹੋ ਜਾਂਦਾ ਤੇ ਉਹਦੇ ਨਾਲੋਂ ਭਾਜਪਾ ਨਾਲੋਂ ਉਹ ਸਮਝੌਤਾ ਇਹਨਾਂ ਦਾ ਜ਼ਿਆਦਾ ਇਹਨਾਂ ਨੂੰ ਬੈਨੀਫਿਟ ਦੇਊਗਾ ਇਸ ਕਰਕੇ ਉਮੀਦ ਹੈ ਵੀ ਇੱਕ ਦੋ ਸੀਟ ਦੇ ਕੇ ਉਹਨਾਂ ਨੂੰ ਸਮਝੌਤਾ ਕਰ ਲੈਣਗੇ ਤੇ ਸੁਖਬੀਰ ਸਿੰਘ ਬਾਦਲ ਕੱਲ੍ਹ ਜਾਂਦੇ ਕਿ ਪਰਸੋਂ ਜਾਂਦੇ ਇੰਨੇ ਕਿ ਇੱਕ ਮਹੀਨਾ ਪਿਆ ਇਹਦੇ ਵਿੱਚ
ਭਾਵੇਂ ਕਿ ਉਹਨਾਂ ਨੈਸ਼ਨਲ ਲੈਵਲ 'ਤੇ ਕਿਹਾ, ਲੇਕਿਨ ਪੰਜਾਬ ਦੇ ਬਾਰੇ ਪਹਿਲਾਂ ਵੀ ਗੜੀ ਸਾਹਿਬ ਕਹਿੰਦੇ ਹੁੰਦੇ ਸੀ ਪੰਜਾਬ ਸਾਡਾ ਸਮਝੌਤਾ ਹੋ ਜਾਏਗਾ, ਜਦੋਂ ਇਹਨਾਂ ਨੇ ਫਿਰ ਆਪਣੀਆਂ ਭਾਜਪਾ ਨਾਲ ਸਾਂਝਾ ਬਣਾਉਣੀ ਸ਼ੁਰੂ ਕਰਤੀਆਂ, ਉਹਨਾਂ ਨੇ ਮੀਟਿੰਗ ਕੋਈ ਨਹੀਂ ਕੀਤੀ ਅਤੇ ਉਹਨਾਂ ਫਿਰ ਅਨਾਊਂਸ ਕਰਤਾ ਸੀ ਨਹੀਂ ਜੀ ਅਸੀਂ ਇਕੱਲੇ ਇਲੈਕਸ਼ਨ ਲੜਾਂਗੇ ਜੀ। ਇਸ ਕਰਕੇ ਬਸਪਾ ਦਾ ਸਮਝੌਤਾ ਹੋ ਜਾਏ ਅਤੇ ਜਿਹੜੀ ਇਹਨਾਂ ਦੀ ਬਸਪਾ ਦੀ ਬੀਜੇਪੀ ਦੀ ਘਾਟ ਤਾਂ ਪੂਰੀ ਕਰ ਲੈਣਗੇ ਅਕਾਲੀ, ਲੇਕਿਨ ਉਹਨਾਂ ਦੀ ਘਾਟ ਕਿਤੋਂ ਪੂਰੀ ਨਹੀਂ ਹੋਣੀ ਜੀ ਅਕਾਲੀ ਦਲ ਦੀ। ਹੁਣ ਕਰਦੇ ਆਪਾਂ ਕੇਜਰੀਵਾਲ ਸਾਹਿਬ ਦੀ ਗੱਲ ਜੀ। 2015 ਦੇ ਵਿੱਚ ਰਾਤ ਦੇ 3 ਵਜੇ ਸੁਪਰੀਮ ਕੋਰਟ ਖੁੱਲਦੀ, ਖੁੱਲਦੀ ਕਿਉਂ ਆ, ਜਿਹੜਾ ਮੁੰਬਈ ਬੰਬ ਬਲਾਸਟ ਸੀ ਉਹਦਾ ਜੁਕੂ ਬੈਨਨ ਜਿਹੜਾ ਸੀ ਇੱਕ ਦੋਸ਼ੀ ਸੀਗਾ ਉਹਦੀ ਤੇ ਸਵੇਰੇ 7 ਵਜੇ ਜਿਹੜੀ ਸੀ ਉਹਨੂੰ ਬਕਾਇਦਾ ਤੌਰ ਨਾਗਪੁਰ ਦੀ ਜੇਲ੍ਹ 'ਚ ਫਾਂਸੀ ਲਾਉਣੀ ਜੀ। ਇੱਕ ਪਟੀਸ਼ਨ ਪੈਂਦੀ ਹੈ ਵੀ ਭਾਈ ਆਖਰੀ ਪਟੀਸ਼ਨ ਹੈ, ਕਿਉਂਕਿ ਜਿਹੜੇ ਸਾਡੇ ਪ੍ਰਣਾਬ ਮੁਖਰਜੀ ਰਾਸ਼ਟਰਪਤੀ ਸੀ ਉਹਨਾਂ ਨੇ ਵੀ ਬਕਾਇਦਾ ਤੌਰ 'ਤੇ ਜਿਹੜਾ ਸੀ ਉਹਦੀ ਪਟੀਸ਼ਨ ਜਿਹੜੀ ਖਰਚ ਕਰਤੀ। ਵਕੀਲ ਨੇ ਫਿਰ ਆਪਣੀ ਦਰਖਾਸਤ ਜਿਹੜੀ ਸੁਪਰੀਮ ਕੋਰਟ ਦਿੱਤੀ, ਰਾਤ ਦੇ 3 ਵਜੇ ਖੁੱਲਦੀ ਆ, 90 ਮਿੰਟ ਬੈਂਚ ਜਿਹੜਾ ਸੁਣਵਾਈ ਕਰਦਾ ਅਤੇ ਉਹ ਪਟੀਸ਼ਨ ਰੱਦ ਕਰਦਾ। ਵੇਖੋ ਜਿੱਥੇ ਆਪਣੇ ਇੰਟਰਸਟ ਆ ਉੱਥੇ ਤੇ ਰਾਤ ਦੇ 12 ਵਜੇ ਵੀ ਤੇ 2 ਵਜੇ ਵੀ ਤੇ ਇਸ ਤੋਂ ਇਲਾਵਾ ਕਈ ਵਾਰੀ ਖੁੱਲੀ ਆ ਸੁਪਰੀਮ ਕੋਰਟ। ਹਾਂਜੀ, ਲੇਕਿਨ ਕੇਜਰੀਵਾਲ ਸਾਹਿਬ ਨੇ ਜਦੋਂ ਆਪਣੀ ਐਪਲੀਕੇਸ਼ਨ ਅੱਜ ਤੋਂ 3 ਦਿਨ ਪਹਿਲਾਂ ਲਾਈ ਸੀ ਜਦੋਂ ਫੜੇ ਗਏ ਸੀਗੇ, ਹਾਈ ਕੋਰਟ ਕਹਿੰਦੇ ਜੀ ਇਹ ਰੈਗੂਲਰ ਸੁਣਵਾਈ ਕਰਾਂਗੇ ਆਪਾਂ ਜੀ। ਹੁਣ ਅੱਜ ਉਹਦੇ ਸੁਣਵਾਈ ਹੋ ਗਈ ਸੀ ਤੇ ਉਹਨਾਂ ਦਾ ਜਿਹੜੀ ਸੁਣਵਾਈ ਦੇ ਵਿੱਚ ਅੱਜ ਨਹੀਂ ਹੋਈ, ਹੁਣ ਕੱਲ੍ਹ ਸੁਣਵਾਈ ਹੋਏਗੀ ਤੇ ਮੈਂ ਕਹਿ ਦਿਆਂ ਵੀ ਕੇਜਰੀਵਾਲ ਸਾਹਿਬ ਨੂੰ ਰਾਹਤ ਉੱਥੋਂ ਕੋਈ ਮਿਲਣੀ ਨਹੀਂ ਜੀ, ਕਿਉਂਕਿ ਜਦੋਂ ਅਜੇ ਇਨਵੈਸਟੀਗੇਸ਼ਨ ਜਾਰੀ ਹੋਵੇ, ਅਜੇ ਤੁਸੀਂ ਉਹਨਾਂ ਦੀ ਈਡੀ ਦੀ ਹਿਰਾਸਤ ਦੇ ਵਿੱਚ ਨਿਆਇਕ ਹਿਰਾਸਤ ਨਹੀਂ ਗਏ ਤੁਸੀਂ, ਹਾਂਜੀ ਈਡੀ ਦੀ ਹਿਰਾਸਤ ਦੇ ਵਿੱਚ ਜਦੋਂ ਜਾਂ ਪੁਲਿਸ ਦੀ ਹਿਰਾਸਤ ਦੇ ਵਿੱਚ ਉੱਥੇ ਬੇਲ ਮਿਲਣੀ ਬਹੁਤ ਮੁਸ਼ਕਿਲ ਹੁੰਦੀ ਹੈ। ਬਿਲਕੁਲ, ਉੱਥੋਂ ਤੁਸੀਂ ਉਹ ਬਿਆਨ ਦੇਈ ਜਾਂਦੇ ਵੀ ਸਰਕਾਰ ਅਸੀਂ ਜੇਲ੍ਹਾਂ 'ਚੋਂ ਚਲਾਉਣ ਲੱਗ ਪਏ, ਹਜੇ ਜੇਲ੍ਹ 'ਚ ਤਾਂ ਗਏ ਨਹੀਂ, ਉਹ ਈਡੀ ਕਹਿੰਦੀ ਅਸੀਂ ਕਰਦੇ ਹਾਂ ਸ਼ਿਕਾਇਤ ਅਦਾਲਤ ਕੋਲੇ, ਕਿਉਂਕਿ ਈਡੀ ਵੱਸਦੀ ਹੈ। ਹਾਂ, ਜੇਲ੍ਹਾਂ ਦੇ ਵਿੱਚੋਂ ਸਰਕਾਰਾਂ ਚਲਾਉਣੀਆਂ ਬੜੀਆਂ ਮੁਸ਼ਕਿਲ ਹੁੰਦੀਆਂ। ਗੈਂਗ ਤਾਂ ਚੱਲ ਜਾਂਦੇ ਆ, ਗੈਂਗ ਵੀ ਚੱਲ ਜਾਂਦੇ ਤੇ ਰੈਕਟ ਵੀ ਚੱਲ ਜਾਂਦੇ, ਇਹ ਸਰਕਾਰਾਂ ਚਲਾਉਣੀ ਮੁਸ਼ਕਿਲ ਹੁੰਦੀਆਂ। ਇਹ ਕਹਿੰਦੇ ਜੀ ਕੱਲ ਉਹਨਾਂ ਨੇ ਪਾਣੀ ਦੀ ਗੱਲ ਕੀਤੀ, ਅੱਜ ਸਿਹਤ ਦੀ ਗੱਲ ਕੀਤੀ, ਵੀ ਸਿਹਤ ਬਾਰੇ ਆਪਣਾ ਸੰਦੇਸ਼ ਜਾਰੀ ਕੀਤਾ ਉਹਨਾਂ ਨੇ, ਕੀ ਫਾਇਦਾ ਉਹਨਾਂ ਨੂੰ। ਕੱਲ ਨੂੰ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਜੇ ਕਿਤੇ ਆਪਣੀ ਕੈਬਨਿਟ ਦੀ ਮੀਟਿੰਗ ਕਰਦੇ ਤਾਂ ਕਿੱਥੇ ਕਰਨਗੇ, ਕਿਵੇਂ ਕਰਨਗੇ, ਅਦਾਲਤ ਤੋਂ ਇਹਨਾਂ ਨੂੰ ਹਰ ਪਰਮਿਸ਼ਨ ਲੈਣੀ ਪੈਣੀ ਹੈ, ਇੱਕ ਬਿਆਨ ਵੀ ਜਾਰੀ ਕਰਨਾ, ਕਾਗਜ਼ ਤੇ ਵੀ ਸਾਈਨ ਕਰੇ, ਤੁਹਾਨੂੰ ਅਦਾਲਤ ਤੋਂ ਪਰਮਿਸ਼ਨ ਲੈਣੀ, ਕਿੰਨਾ ਚਿਰ ਚਲਾਓਗੇ ਤੁਸੀਂ। ਇਸ ਕਰਕੇ ਉਹ ਸੰਭਵ ਨਹੀਂ ਹੈਗਾ, ਇਹ ਆਖਿਰਕਾਰ ਅਸਤੀਫਾ ਦੇਣਾ ਪਊ, ਲੇਕਿਨ ਕੇਜਰੀਵਾਲ ਸਾਹਿਬ ਨੂੰ ਕਿਸੇ ਤੇ ਵਿਸ਼ਵਾਸ ਨਹੀਂ ਜੀ। ਉਹ ਫਿਰ ਪਤਾ ਨਾ ਜੋ ਪਹਿਲਿਆਂ ਨੂੰ ਦਬੱਲਿਆ, ਹਾਂਜੀ ਬਿਲਕੁਲ, ਇਸੇ ਕਰਕੇ ਉਹਨਾਂ ਦਾ ਇੱਕ ਸੰਦੇਸ਼ ਲੈ ਕੇ ਉਹਨਾਂ ਦੀ ਪਤਨੀ ਸੁਨੀਤਾ ਕੇਜਰੀਵਾਲ ਆਈ ਸੀਗੀ ਤੇ ਉਦੋਂ ਮਹਿਸੂਸ ਹੁੰਦਾ ਸੀ ਕਿ ਸ਼ਾਇਦ ਜੀ ਜਦੋਂ ਲਾਲੂ ਪ੍ਰਸਾਦ ਯਾਦਵ ਚਾਰਾ ਘੁਟਾਲੇ ਜੇਲ੍ਹ ਜਾਂਦੇ ਆ ਤੇ ਆਪਣੀ ਪਤਨੀ ਰਾਬੜੀ ਦੇਵੀ ਨੂੰ ਮੁੱਖ ਮੰਤਰੀ ਬਣਾ ਕੇ ਜਾਂਦੇ ਨੇ, ਉਹਨੂੰ ਮੁੱਖ ਮੰਤਰੀ ਬਣਾ ਦਿੰਦੇ ਆ ਤੇ ਮੁੜ ਕੇ ਆਪ ਜੇਲ੍ਹ ਚਲ ਜਾਂਦੇ ਤੇ ਪੋਸੀਬਿਲਟੀ ਇੱਥੇ ਵੀ ਆ ਵੀ ਜੇ ਕਿਤੇ ਵਿਸ਼ਵਾਸ ਕੀਤਾ ਤੇ ਆਖਰਕਾਰ ਪਹੁੰਚ ਹੋ ਕੇ ਉਹ ਆਪਣੀ ਪਤਨੀ ਤੇ ਕਰਨਗੇ ਵਿਸ਼ਵਾਸ। ਬਿਲਕੁਲ ਬਿਲਕੁਲ, ਬਾਕੀ ਸ਼ਾਇਦ ਕਿਸੇ ਵਿਸ਼ਵਾਸ, ਕਿਉਂਕਿ ਜਿਹੜੇ ਬੰਦੇ ਨੇ ਜਿਹੋ ਜਿਹੀ ਲੀਹ ਅਪਣਾਈ ਹੁੰਦੀ ਹੈ ਨਾ ਪਾਰਟੀ ਨੂੰ ਖੜੇ ਕਰਨ ਵਾਲੇ ਤਾਂ ਇਹਨਾਂ ਨੇ ਮਾਂ ਤੇ, ਤੇ ਇਹਨਾਂ ਨੂੰ ਪਤਾ ਵੀ ਮੇਰੇ ਨਾਲ ਵੀ ਆਹ ਕੁਛ ਹੋ ਸਕਦਾ। ਦੇਖੋ ਆਸ਼ੂ ਤੋਂ ਸਮਾਜ ਤੱਕ, ਕੁਮਾਰ ਵਿਸ਼ਵਾਸ, ਕਿੰਨੇ ਬੰਦੇ ਮੰਨ ਕੇ ਰੱਖਦੇ ਤੁਸੀਂ ਜਿਹੜੇ ਤੁਹਾਡੇ ਨਾਲ ਤੁਰੇ ਸੀ ਸ਼ੁਰੂ ਤੋਂ, ਕਿਸੇ ਦੀ ਤੁਸੀਂ ਪਰਵਾਹ ਹੀ ਨਹੀਂ ਕੀਤੀ। ਤੇ ਜਿਹੜਾ ਭਗਵਾ ਖੁੱਡ ਚ ਵੜਿਆ ਸੀ ਇਹਨਾਂ ਦਾ ਇੱਕ ਸੱਪ ਜਿਹੜੇ ਫੰਕਾਰੇ ਮਾਰਦਾ ਲੱਕੜੀ ਕਿਤਾ ਹੀ, ਉਹ ਨਿਕਲਿਆ ਜੀ ਮੈਂ ਉਹਨੂੰ ਕਿਹਾ ਸੀ ਤੁਸੀਂ ਇਹ ਕੰਮ ਨਾ ਕਰੋ, ਇਹਦਾ ਜਾਣ ਕੀ ਕੀਤਾ, ਪਹਿਲਾਂ ਤਾਂ ਬੋਲਿਆ ਨੀ ਤੂੰ, ਅੱਜ ਤੂੰ ਬੋਲਣ ਡਿਆ ਕਿ ਜੇ ਫੜਿਆ ਗਿਆ ਕੇਜਰੀਵਾਲ। ਇਸ ਕਰਕੇ ਕੇਜਰੀਵਾਲ ਦੇ ਹੱਕ ਦੇ ਵਿੱਚ ਵੇਖੋ ਦਾਨੇਵਾਲੀਆ ਸਾਹਿਬ, ਇਹ ਘਰ ਦੇ ਜਿਹੜੇ ਆਉਂਦੇ ਨਾ ਜਿਹੜੇ ਆਉਂਦੇ ਹੁੰਦੇ ਵੀ ਹਾਲਾਤ ਜਿਹੜੇ ਉਹ ਜੋੜੀ ਤੋਂ ਪਛਾਣ ਲੈਂਦੇ ਆ, ਹੁਣ ਇੱਥੇ ਵੀ ਹਾਲਾਤ ਇਹ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ ਤੇ ਇਹ ਉੱਥੇ 2-4 ਲੱਖ ਬੰਦਾ ਇਕੱਠਾ ਕਰਦੇ ਤੇ ਗੱਲ ਬਣਦੀ ਬਣਦੀ, ਉੱਥੇ ਤਾਂ ਤੁਹਾਡੇ ਕੋਲ 1000 ਬੰਦਾ ਮਹਾਂ ਇਕੱਠਾ ਹੋਇਆ ਤੇ ਬਾਕੀ ਤੁਸੀਂ ਕੀ ਕਰੋਗੇ, ਲੱਖਾਂ ਦੀ ਗੱਲ ਤਾਂ ਬੜੀ ਦੂਰ ਦੀ ਗੱਲ, 92 ਹੈ ਜੀ, 92 ਬੰਦੇ 100-100 ਵੀ ਜਾਵੇ ਤਾਂ 92 ਕਿੱਥੇ ਗਈ ਜੀ ਗੱਲ, ਲੱਖ ਬੰਦਾ ਇਕੱਠਾ ਹੋ ਗਿਆ। ਮੁੱਖ ਮੰਤਰੀ ਸਾਹਿਬ ਦਾ ਟਵੀਟ ਕੀ ਸੀਗਾ, ਹਾਂ ਬੜਾ ਛੋਟਾ ਟਵੀਟ ਸੀ, ਕਹਿੰਦੇ ਜੀ ਵੇਖੋ ਕੇਜਰੀਵਾਲ ਸਾਹਿਬ ਨੂੰ ਇਹ ਜੇਲ੍ਹ 'ਚ ਬੰਦ ਕਰ ਸਕਦੇ, ਸੋਚ ਨਹੀਂ ਕਰ ਸਕਦੇ, ਇਹਦੇ ਬਾਅਦ ਕੁਛ ਕਹਿੰਦੀ ਹੈ ਬਸ। ਪਹਿਲਾਂ ਹਰਜੋਤ ਵੈਸੇ ਗਿਆ, ਹਰਜੋਤ ਵੈਸੇ ਅੱਜ ਦਿੱਲੀ ਗਿਆ, ਉਹ ਇਕੱਲਾ ਹੀ ਉੱਥੇ ਰੁੜਦਾ ਫਿਰਿਆ ਸੜਕਾਂ ਦੇ ਵਿਚਾਰਾ। ਹਾਂਜੀ, ਪ੍ਰਧਾਨ ਮੰਤਰੀ ਆ ਜਿਹੜਾ ਸੀ ਬਕਾਇਦਾ ਤੌਰ ਤੇ ਘਰਾਓ ਕਰਨਾ ਸੀ,
ਉਹਦੀ ਫੋਟੋ ਆ ਗਈ, ਪੁਲਿਸ ਫੜ ਕੇ ਜਾਂਦੀ, ਚੁੱਕ ਕੇ ਜਾਂਦੀ ਹੈ ਜੀ, ਬਸ ਗੱਲ ਮੁੱਕ ਗਈ, ਬਸ ਆ ਕੇ ਇੱਥੇ ਉੱਥੋਂ ਆਏ, ਬਸ ਫੋਟੋ ਵੱਜ ਗਈ ਤੇ ਇੱਥੇ ਕਹਿੰਦੇ ਮੇਲੇ ਤੇ ਉਹ ਵਿਚਾਰੀ ਜਿਹੜੀ ਆਪਦਾ ਕਰਤਵ ਕਰਕੇ ਕੋਈ ਕੁੜੀ ਰੋਟੀ ਖਾਂਦੀ ਸੀ ਉਹਨੂੰ ਕਹਿੰਦੇ ਰੱਸੀ ਤੋਂ ਲਾ ਕੇ ਘਰੇ ਤੋਰ, ਬਿਲਕੁਲ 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 ਉਹ ਬੱਚੀ ਦੂਜੇ ਨੇ ਤੋਰਤਾ ਵੀ ਤੂੰ ਕੋਈ ਕੰਮ ਨਹੀਂ ਕਰ ਸਕਦਾ। ਹਾਂ ਸੋ ਬੱਚਿਆਂ 'ਚ ਕਲਾ ਤੇ ਜਿਹੜੀਆਂ ਸਾੜੀਆਂ ਇਹ ਕਲਾ ਕਿਰਤੀਆਂ ਵਧਾਉਣੀਆਂ ਚਾਹੀਦੀਆਂ ਚਾਹੀਦੇ ਬੱਚਿਆਂ 'ਚ, ਮਾੜੀ ਗੱਲ ਕੋਈ ਨਹੀਂ ਹੈਗੀ। ਲੇਕਿਨ ਜੇ ਉਹ ਕਲਾ ਸੀ ਉਹਦੇ 'ਚ ਤੁਸੀਂ ਕਲਾ ਤੋਂ ਉਹਨੂੰ ਵਿਚਾਰੀ ਨੂੰ ਢਾਤਾ, ਉਹ ਕੋਈ ਸਿਆਣਪ ਵਾਲੀ ਗੱਲ ਨਹੀਂ ਹੈਗੀ ਜੀ, ਕਮਾਉਂਦੇ ਹੀ ਹੈ, ਸਰਕਸਾਂ ਵੀ ਚੱਲੀ ਜਾਂਦੀਆਂ, ਉਹ ਕੋਈ ਡਾਕਾ ਤਾਂ ਨਹੀਂ ਮਾਰ ਰਹੇ। ਬਿਲਕੁਲ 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 ਉਹ ਕਹਿਤਾ ਜੇ ਤੈਨੂੰ ਦੁਬਾਰਾ ਵੈਸੇ ਤੇ ਪਰਚਾ ਦੇ ਜਾਏਗਾ ਕੀ ਹੈ ਵੀ ਉਹ ਕਿਹੜੇ ਕਾਨੂੰਨ 'ਚ ਦੇਵੋਗੇ ਪਰਚਾ। ਜੀ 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 ਹੈਂ ਤੇ ਸਰਸਾ ਸਾਹਿਬ ਕੀ ਕਹਿੰਦੇ ਫਿਰ, ਅਸੀਂ ਨਹੀਂ ਚੱਲਣ ਦਿੰਦੇ ਜੇਲ੍ਹਾਂ 'ਚੋਂ ਗੈਂਗ। ਵੇਖੋ ਸਰਕਾਰ ਕਾਲ ਲੈ ਲਈਏ ਜੀ, ਕਾਲ ਲੈ ਲਈਏ ਪਹਿਲਾਂ। ਸਤਿ ਸ੍ਰੀ ਅਕਾਲ ਜੀ, ਆਉਣ ਹੀ ਰਹੋ ਤੁਸੀਂ। ਹਾਂਜੀ ਦੋਨੋਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਕੇਜਰੀਵਾਲ ਨੂੰ ਤੇ ਭਾਨੇ ਸਿੱਧੂ ਦੀ ਮਤਲਬ ਲੋਕ ਓਹਦੇ ਪਿੱਛੇ ਜਿਆਦਾ ਚਲ ਗਏ ਇਹਦਾ ਮਤਲਬ ਹਨਾ। ਤੇ ਬਾਕੀ ਜਿਹੜੀ ਅਕਾਲੀ ਦਲ ਦੇ ਜਿਦਾ ਬਿੱਟੂ ਅੱਜ ਓਹਦੇ ਵਿਚ ਚਲ ਗਿਆ ਆਪਣੇ ਬੀਜੇਪੀ ਚ ਹਨਾ, ਭੇਜੋਗੇ ਕੱਲ ਨੂੰ ਕੀ ਯਕੀਨ ਹੈ ਕਿ ਕੱਲ ਨੂੰ ਉੱਥੋਂ ਛੱਡ ਕੇ ਫੇਰ ਕਿਸੇ ਹੋਰ ਪਾਰਟੀ ਚ ਚਲ ਜਾਣਗੇ? ਪਹਿਲਾਂ ਵੀ ਆਪਾਂ ਵੀ ਗੱਲ ਕਰਦੇ ਰਹਿੰਦੇ, ਤੁਸੀਂ ਵੀ ਕਹਿੰਦੇ ਰਹਿੰਦੇ ਕਿ ਪਾਰਟੀ ਨੂੰ ਨਾ ਇੱਕ ਮੌਕਾ ਦਿਓ, ਕਿ ਜਿਹੜੇ ਚੰਗੇ ਬੰਦੇ ਉਹ ਕਾਮਰੇਡ ਵੀ ਹੋ ਸਕਦਾ, ਉਹ ਆਪ ਦਾ ਵੀ ਹੋ ਸਕਦਾ, ਉਹ ਅਕਾਲੀ ਦਲ ਦਾ ਵੀ ਹੋ ਸਕਦਾ ਹਨਾ। ਜੇ ਉਹਨਾਂ ਨੂੰ ਜਿਤਾ ਕੇ ਕੁਛ ਭੇਜੋਗੇ ਤੇ ਉਹਨਾਂ ਨੂੰ ਕੁਛ ਡਰ ਵੀ ਹੋਊਗਾ ਕਿ ਸਾਨੂੰ ਲੋਕਾਂ ਨੇ ਭੇਜਿਆ ਆਜ਼ਾਦ ਬੰਦਿਆਂ ਨੂੰ ਹਨਾ। ਬਾਕੀ ਇਹ ਇਹਨਾਂ ਦਾ ਤੇ ਕੋਈ ਯਕੀਨ ਨੀ ਬਾਈ ਜੀ, ਇਹਨਾਂ ਦਾ ਤੇ ਬਸ ਏਦਾਂ ਹੀ ਹੈ, ਉਹੋ ਈਡੀ ਦਾ ਦਬਕਾ ਇੱਕ ਨੂੰ ਵੱਜਾ ਤੇ ਇਹਨਾਂ ਹਰੇ ਕਈ ਜਾਣੇ ਆ ਹਾਲੇ ਕਿਹੜੀ ਇਲੈਕਸ਼ਨ ਲੱਗ ਗਈ ਹਨਾ। ਆਪਣੀ ਹੈਸੀਅਤ ਨੀ ਪਤਾ ਸਾਡੀ ਹੈਸੀਅਤ ਕੀ, ਅਸੀਂ ਕੀ ਹੈਗੇ ਪਤਾ ਹੀ ਨਹੀਂ, ਨਾ ਕੋਈ ਕਾਨੂੰਨ ਪੜਿਆ ਵਾ, ਨਾ ਕੋਈ ਕਿਤਾਬ ਪੜ੍ਹੀ ਆ, ਨਾ ਕੁਛ ਪੜਿਆ ਵਾ, ਗਾਣਾ ਕੱਢਣ ਸਿੱਖਿਆ ਉਹਨਾਂ ਦੇ ਬੰਦੇ ਲੱਗ ਜਾਂਦੇ ਬਸ ਬਸ ਉਹਨਾਂ ਕੀ ਜਦੋਂ ਕੀ ਬੋਲਦਾ ਕੋਈ ਗਾਲਾਂ ਕੱਢਣ ਦੀ ਗੱਲ ਹੈਗੀ, ਗਾਲਾਂ ਕੱਢ ਲਓ ਚੱਲ ਕੋਈ ਗੱਲ ਨੀ, ਇਹ ਨੀ ਪਤਾ ਵੀ ਜਦੋਂ ਹਾਲਾਤ ਬਦਲੇ ਫਿਰ ਬੜਾ ਕੁਛ ਹੋ ਜਾਂਦਾ। ਦੂਸਰੀ ਜਿਹੜੀ ਇਹਨਾਂ ਬਦਲਾਅ ਦੀ ਗੱਲ ਕੀਤੀ ਹੈ ਜੀ, ਜਿਹੜੀ ਆਜ਼ਾਦ ਉਮੀਦਵਾਰਾਂ ਦੀ ਜੀ ਗਿਣਤੀ ਆ ਉਹ ਪਾਰਲੀਮੈਂਟ ਦੇ ਵਿੱਚ ਵੀ ਤੇ ਵਿਧਾਨ ਸਭਾ ਵਿੱਚ ਬਹੁਤ ਘੱਟਦੀ ਜਾ ਰਹੀ, ਬਹੁਤ ਘੱਟ, ਕਿਉਂ ਕਿਸੇ ਵੇਲੇ ਲੋਕ ਕਦਰ ਕਰਦੇ ਸੀ ਨਹੀਂ ਯਾਰ ਇਹ ਆਜ਼ਾਦ ਖੜਾ ਬੰਦਾ ਕੰਮ ਕਰਨਾ ਇਹਨੂੰ ਵੋਟ ਪਾ ਦਿੱਤੀ ਜੇ, ਹੁਣ ਉਹ ਕਹਾਣੀ ਖਤਮ ਹੋ ਗਈ ਹੈ ਲਗਭਗ, ਹੁਣ ਪਾਰਟੀ ਦਾ ਉਮੀਦ ਵੇਖਿਆ ਜਾਂਦਾ ਪਾਰਟੀ ਦੇ ਕਿਹੜੀ ਹੈ ਜੀ। ਦੂਸਰੀ ਚੀਜ਼ ਇਹ ਸਾਡੇ ਪ੍ਰਵਿਰਤੀ ਇੱਥੇ ਹੈਗੀ ਹੈ, ਬੰਦਾ ਇੱਧਰ ਉੱਧਰ ਚੱਲ ਜਾ, ਤੁਸੀਂ ਕੈਨੇਡਾ ਚੱਲ ਜਾਓ, ਅਮੈਰੀਕਾ ਚੱਲ ਜਾਓ, ਆਸਟ੍ਰੇਲੀਆ ਚੱਲ ਜਾਓ, ਜਿਹੜਾ ਬੰਦਾ ਦਲ ਬਦਲੂਗਾ ਉੱਥੇ ਉਹਨੂੰ ਲੋਕ ਵੋਟ ਹੀ ਨਹੀਂ ਪਾਉਂਦੇ, ਤੇ ਉੱਥੇ ਦਲ ਬਦਲੀ ਕਰਦਾ ਵੀ ਕੋਈ ਨੀ ਗਾ, ਆਪਣੇ ਘਰ ਸਿਆਸਤ ਛੱਡ ਕੇ ਘਰ ਬਹਿ ਜੂਗਾ, ਦਲ ਬਦਲੀ ਨੀ ਕਰੂਗਾ, ਉਹਨੂੰ ਪਤਾ ਮੈਨੂੰ ਲੋਕਾਂ ਦੇ ਵੋਟ ਨੀ ਪਾਉਣੀ। ਸਾਡੇ ਪ੍ਰਵਿਰਤੀ ਇਹ ਆ ਵੀ ਅਸੀਂ ਗੁੰਡਿਆਂ ਨੂੰ, ਲੁੱਚਿਆਂ ਨੂੰ, ਲੰਡਿਆਂ ਨੂੰ ਵੋਟਾਂ ਪਾ ਕੇ ਰਾਜੀ, ਅਸੀਂ ਕਿਤੇ ਗਰੀਬ ਆਦਮੀ ਵੋਟ ਪਾਈ ਆ ਜੀ, ਉਹ ਤੀਤਰ ਸਿੰਘ ਦਸ ਲੋਕ ਸਭਾ ਦੀਆਂ, ਦਸ ਵਿਧਾਨ ਸਭਾ ਦੀਆਂ, ਚਾਰ ਜ਼ਿਲ੍ਹਾ ਪ੍ਰੀਸ਼ਦ ਦੀਆਂ, ਚਾਰ ਸਰਪੰਚੀ ਦੀਆਂ, ਚਾਰ ਹੋਰ ਲੜਿਆ, ਤੇ 32 ਚੋਣਾਂ ਲੜ ਚੁੱਕਾ, ਤੇ ਮੰਗ ਉਹਦੀ ਕੀ ਆ ਵੀ ਜਿਹੜੇ ਸਾਡੇ ਸੂਬੇ ਦੇ ਵਿੱਚ ਬੇਜ਼ਮੀਨੇ ਗਰੀਬ ਨੇ ਜਾਂ ਬੇਜ਼ਮੀਨੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਜਾਵੇ ਸਰਕਾਰੀ? ਬਿਲਕੁਲ ਜੀ, ਜਬ ਕਿੰਨੀ ਵਧੀਆ ਵਧੀਆ ਮੰਗ ਹੈਗੀ ਆ, ਇੱਕੋ ਹੀ ਮੰਗ ਲੈ ਕੇ ਤੁਰਿਆ ਉਹ, 1970 ਦਾ ਉਹ ਤੁਰਿਆ ਜੀ, ਹਿਸਾਬ ਲਾ ਲਓ ਤੁਸੀਂ ਜੀ, ਤੇ ਹੁਣ ਉਹਦੇ ਜਦੋਂ ਜਵਾਨੀ ਸੀ ਪੂਰੀ, ਉਦੋਂ ਵਿਆਹ ਵੀ ਹੋਇਆ ਹੋਊਗਾ ਤਾਜ਼ਾ ਤਾਜ਼ਾ, ਤੇ ਵੇਖੋ ਉਦੋਂ ਤੋਂ ਉਹ ਲੜਦਾ ਸੀ, ਤੇ ਸਿਰਫ ਜਦੋਂ ਕਾਗਜ਼ ਭਰਨ ਦਾ ਕੋਈ ਬੰਦਾ ਨਾਲ ਹੀ ਹੁੰਦਾ ਉਹਦੀ ਘਰਵਾਲੀ ਦੇ ਸਿਵਾਏ ਜੀ, ਅੱਜ ਉਹਦੇ ਪੁੱਤਰ ਵੀ ਵਹਿ ਗਏ, 3 ਧੀਆਂ 2 ਮੁੰਡੇ, ਪੁੱਤਰ ਵੀ ਵਹਿ ਗਏ ਉਹਦੇ, ਲੇਕਿਨ ਉਹਨੂੰ ਵੋਟ ਨੀ ਪਾਉਣੀ ਕਿਸੇ ਨੇ ਜੀ, ਇਹਨੂੰ ਕੀ ਪਤਾ ਜੀ,
ਤੇ ਮੰਗ ਕੱਢੀ ਜਾਏ ਉਹਦੀ ਜਿਹੜੀ ਸਰਕਾਰੀ ਜ਼ਮੀਨ ਆ ਉਹ ਬੇਜ਼ਮੀਨੇ ਕਿਸਾਨਾਂ ਤੇ ਗਰੀਬਾਂ ਨੂੰ ਦਿੱਤੀ ਜਾਵੇ। ਦੇਖੋ ਜੀ, ਜਿਹੜੇ ਪਾਕਿਸਤਾਨ ਤੋਂ ਆ ਕੇ ਵਿਚਾਰੇ ਰਾਜ ਸਿੱਖ ਆ ਬਾਰਡਰ ਪੱਟੀ ਦੇ ਵਿੱਚ ਬੈਠੇ ਨੇ, ਦੇਖ ਲਓ ਉਦੋਂ ਤੋਂ ਜ਼ਮੀਨਾਂ ਵਾਹੀ ਜਾਂਦੇ ਨੇ, ਉਹਨਾਂ ਦੇ ਨਾਲ ਗਰਦੌਰੀਆਂ, ਨਾ ਉਹ ਕਰਜ਼ਾ ਲੈ ਸਕਦੇ ਆ, ਸਰਕਾਰੀ ਜ਼ਮੀਨ ਆ, ਕਸਟੋਡੀਅਨ ਦੀ ਜ਼ਮੀਨ ਹੈ, ਉਹ ਬੈਠੇ ਨੇ ਵਿਚਾਰੇ ਤਾਰੋਂ ਪਾਰ ਇੱਧਰ ਪਾਰ, ਨਾ ਉਹਨਾਂ ਨੂੰ ਸਰਕਾਰ ਮੁਆਵਜ਼ਾ ਦਿੰਦੀ ਹੈ ਨਾ ਹੋਰ ਦਿੰਦੀ ਹੈ। ਫਿਰ ਅਸੀਂ ਕਹਿ ਦਿੰਦੇ ਜੀ ਉਹ ਸ਼ਰਾਬਾਂ ਕੱਢਦੇ ਨੇ, ਫਿਰ ਅਸੀਂ ਕਹਿ ਦਿੰਦੇ ਜੀ ਫਲਾਨੇ ਕੰਮ ਕਰਦੇ ਆ, ਬਾਰਡਰ ਏਰੀਏ ਦੇ ਵਿੱਚੋਂ ਚਿੱਟਾ ਆਉਂਦਾ, ਤੁਸੀਂ ਕਿਉਂ ਨਹੀਂ ਉਹਨਾਂ ਦੀ ਰੱਖ ਕਰਦੇ, ਉਹਨਾਂ ਨੂੰ ਇਕਨੋਮਿਕਲੀ ਸਿਕਿਓਰ ਕਰਦੇ ਕਿ ਜਿਹੜੀ ਚੀਜ਼ ਉਹਨਾਂ ਕੋਲ ਹੈਗੀ ਉਹੀ ਦੇ ਦਿਓ। ਬਿਲਕੁਲ ਬਿਲਕੁਲ ਤੁਹਾਡੀ ਗੱਲ ਠੀਕ ਹੈ। ਪਿੱਛੇ ਜੇ ਇਹਨਾਂ ਸਕੀਮ ਦਿੱਤੀ ਸੀ ਬਾਦਲ ਸਾਹਿਬ ਨੇ ਵੀ ਜਿਹੜੀ ਜ਼ਮੀਨ ਸਰਕਾਰੀ ਪੰਜਾਬ ਸਰਕਾਰ ਦੀ ਉਹਨਾਂ ਨੂੰ ਅਲੋਟ ਕਰ ਦਿੱਤੀ ਜਾਵੇ, ਲੇਕਿਨ ਮੁੜ ਕੇ ਸਰਕਾਰ ਚਲੀ ਗਈ ਤੇ ਵਿੱਚੇ ਗੱਲ ਰਹਿ ਗਈ। ਚਾਹੀਦੀ ਸੀ ਪੰਜਾਬ ਸਰਕਾਰ ਦੀ ਜ਼ਮੀਨ ਜਿਹੜੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਸੌ ਵੱਡੇ, ਉਹਨਾਂ ਨੂੰ ਤੁਸੀਂ ਕੁਛ ਮੁਆਵਜ਼ਾ ਲੈ ਕੇ ਦੇ ਦਿਓ, ਉਹਨਾਂ ਨੂੰ ਕੀ ਰੁਪਇਆ ਲੱਗਾ ਉੱਥੇ, ਘੱਟੋ ਘੱਟ ਮਾਲਕ ਤੇ ਬਣ ਜੀ। ਸੈਂਟਰ ਸਰਕਾਰ ਦੀ ਬੜੀ ਜ਼ਮੀਨ ਹੈਗੀ ਹੈ ਜਿਹੜੇ ਲੋਕ ਬਾਈ ਬਾਹਰ ਰਹੇ ਨੇ, ਸੈਂਟਰ ਸਰਕਾਰ ਦੀ ਜ਼ਮੀਨ ਦੀ ਗੱਲ ਹੀ ਕੀਤੀ ਹੈ ਮੈਂ, ਸੈਂਟਰ ਸਰਕਾਰ ਪੰਜਾਬ ਦੋਵਾਂ ਦੀ ਹੈਗੀ ਜੀ, ਨਾਲੇ ਸੈਕਟਰ ਤੋਂ ਦੀ ਹੈਗੀ, ਨਾਲੇ ਦੇ ਵਿੱਚ ਉੱਥੇ ਦੇਖ ਗਈ ਹੈ। ਕਿਉਂ ਮੈਨੂੰ ਯਾਦ ਹੋ, ਮੈਂ ਹੁੰਦਾ ਸੀ ਟਰੈਕਟਰ ਏਜੰਸੀ ਦੇ ਵਿੱਚ, ਤੁਹਾਨੂੰ ਕਹਿਣਾ ਜੀ ਉਹਦੇ ਮੈਨੇਜਰ ਨੇ ਕਿਹਾ ਚਲੋ ਪੰਜ ਕਿੱਲੇ ਲੈ ਆਓ, ਨਾਲ ਗਰਦੌਰੀ ਲੈ ਆਓ, ਤੇ ਹੈਗੀ ਜੀ। ਤੋ ਫਿਰ ਸਰਕਾਰੀ ਜ਼ਮੀਨ ਦੀ ਗਰਦੌਰੀ ਲੈ ਆਉਂਦੇ, ਸਾਡੇ ਕੋਈ ਗਰਦੌਰੀ ਸਾਡੇ ਨਾਲ ਤੇ ਹੈਗੀ। ਇਸੇ ਕਰਕੇ ਇਹ ਚਮਈ ਜ਼ਮੀਨ ਜਿਹੜੀ ਆ ਉਹਨਾਂ ਨੂੰ ਦੇ ਦਿੱਤੀ ਜਾਣੀ, ਤੇ ਤੀਤਰ ਸਿੰਘ ਦੀ ਜ਼ਮੀਨ ਬਿਲਕੁਲ ਮੰਗ ਜਾਏ ਸੀ ਜੀ, ਵੀ ਇਹ ਜਿਹੜੇ ਵੱਡੇ ਵੱਡੇ ਲਾਰਡ ਆ ਉਹ ਜ਼ਮੀਨ ਜਗਾਉਂਦੇ, ਤੇ ਇਹਨਾਂ ਗਰੀਬਾਂ ਕਿਸਾਨਾਂ ਨੂੰ ਦਿੱਤੀ ਜਾਵੇ, ਮਜ਼ਦੂਰਾਂ ਨੂੰ ਦਿੱਤੀ ਜਾਵੇ, ਤੇ ਆਪ ਨਰੇਗਾ ਦਾ ਉਹ ਦਿਹਾੜੀਦਾਰ ਮੁਲਾਜ਼ਮ ਹੈਗਾ ਵਾ, ਮਜ਼ਦੂਰ ਆਪ ਜਾਂ ਚੋਣ ਲੜ ਰਹੇ ਦੱਸੋ, ਤੇ ਇਸ ਕਰਕੇ ਅਸੀਂ ਉਹਨੂੰ ਵੋਟ ਨਹੀਂ ਪਾਉਣੀ ਭਾਈ, ਇਹਨੂੰ ਵੋਟ ਸਾਡੀ ਖਰਾਬ ਕਰਾਂਗੇ, ਵੋਟ ਪਾਉਣ ਦਾ ਕੀ ਫਾਇਦਾ। ਜੇ ਕਿਤੇ ਇਹੋ ਜਿਹਾ ਬੰਦਾ ਜਾਵੇ ਉੱਥੇ ਘੱਟੋ ਘੱਟ ਇੱਕ ਮੰਗ, ਇੱਕ ਮੰਗ ਹੀ ਪੂਰੀ ਕਰਵਾ ਦੇ, ਇੱਕ ਮੰਗ ਬੜੀ ਵੱਡੀ ਮੰਗ ਦੋ ਜੀ, ਕਿੰਨੇ ਲੋਕਾਂ ਦਾ ਫਾਇਦਾ ਹੋਊਗਾ ਉਹਦਾ। ਲੇਕਿਨ ਸਾਡੀ ਮਾਨਸਿਕਤਾ ਬਣ ਗਈ ਹੈ ਜਿਹਦੇ ਪਿੱਛੇ ਦਸ ਦਸ ਗੰਦਮੈਨ ਆ, ਚਿੱਟੇ ਕੱਪੜੇ ਪਾਏ ਆ, ਵੱਡੀਆਂ ਵੱਡੀਆਂ ਗੱਡੀਆਂ, ਆਹ ਬੰਦਾ ਉਹਦੀ ਨੂੰ ਵੋਟ ਪਾ ਦਿਓ, ਕੋਈ ਗੱਲ ਨਹੀਂ, ਅਸੀਂ ਆਪਣੀ ਮਾਨਸਿਕਤਾ ਚੇਂਜ ਨਹੀਂ ਕਰ ਸਕੇ ਤੱਕ। ਉਧਰ ਸਿਰਸਾ ਸਾਹਿਬ ਦੀ ਗੱਲ ਵੀ ਕਰ ਲਈਏ, ਵਿਚਾਲੇ ਰਹਿ ਗਈ ਸੀ, ਸਿਰਸਾ ਸਾਹਿਬ ਵੀ ਕਹਿੰਦੇ ਜੀ ਅਸੀਂ ਇਹਨਾਂ ਨੂੰ ਗੈਂਗ ਜਿਹੜੀ ਹੈ ਨਾ ਸਰਕਾਰ ਦੀ ਦਿੱਤੀਓ ਜੇਲ ਚ ਨਹੀਂ ਚਲਾਉਣ ਦੇਵਾਂ, ਉਹ ਕਹਿੰਦੇ ਵੀ ਇਹ ਚੋਰ ਨੇ, ਇਹਨਾਂ ਚੋਰੀ ਕੀਤੀ ਆ, ਇਹਨਾਂ ਠੱਗੀ ਮਾਰੀ ਆ, ਜਿਹੜੀ ਈਡੀ ਬਿਲਕੁਲ ਦਰੁਸਤ ਕਾਰਵਾਈ ਕਰ ਰਹੀ ਹੈ ਜੀ, ਅਸੀਂ ਉਹਦੀ ਸਪੋਰਟ ਕਰ ਰਹੇ ਹਾਂ। ਤੇ ਉਹਨਾਂ ਵੀ ਉਹ ਗੱਲ ਕੀਤੀ ਆ ਵੀ ਇਹ ਜਿਹੜੀ ਸਰਕਾਰ ਕੋਈ ਗੈਂਗਸਟਰ ਦੀ ਸਰਕਾਰ ਨਹੀਂ ਹੁੰਦੀ, ਇਹ ਸਿਆਸੀ ਆਗੂਆਂ ਦੀ ਹੁੰਦੀ ਆ, ਇਹਦੇ ਉੱਤੇ ਲੋਕ ਭਲਾਈ ਦੇ ਫੈਸਲੇ ਲੈ ਜਾਂਦੇ ਆ, ਇਸ ਕਰਕੇ ਅਸੀਂ ਇਹਨੂੰ ਜੇਲ੍ਹ ਤੋਂ ਸਰਕਾਰ ਨਹੀਂ ਚਲਾਉਣ ਦਿਆਂਗੇ। ਹੁਣ ਸਰਸਾ ਸਾਹਿਬ ਨੇ ਕਹਿਤਾ, ਉਹਨਾਂ ਦੀ ਕਿੰਨੀ ਕੁ ਮਾਨਤਾ ਹੁੰਦੀ ਤੇ ਉਹਨਾਂ ਨੂੰ ਪਤਾ ਹੋਊਗਾ। ਆਮ ਤੌਰ ਤੇ ਕੀ ਹੁੰਦਾ ਜੀ, ਜੇ ਕਿਤੇ ਸਰਕਾਰ ਚਾਹੇ ਇਹਨਾਂ ਨੂੰ ਮੁੱਖ ਮੰਤਰੀ ਉਹਨਾਂ ਦੇ ਘਰ ਚ ਹਾਊਰੈਸਟ ਕਰ ਦਿੰਦੀ ਜੀ, ਕਿਉਂ ਕਈ ਜਗ੍ਹਾ ਪ੍ਰਾਈਵੇਟ ਜਗ੍ਹਾ ਕਈ ਵੀ ਬਣਾਈਆਂ ਇਹਨਾਂ ਨੇ, ਆਪਣੀ ਜੇਲ੍ਹਾਂ ਬਣਾਈਆਂ ਨੇ। ਜਦੋਂ ਧਰਮ ਯੁੱਧ ਮੋਰਚਾ ਲੱਗਿਆ ਸੀਗਾ, ਐਮਰਜੈਂਸੀ ਦਾ ਮੋਰਚਾ ਲੱਗਿਆ ਸੀ, ਜੇਲ੍ਹਾਂ ਭਰ ਗਈਆਂ ਸੀ ਕਿ ਸਕੂਲ ਜਿਹੜੀ ਜੇਲ੍ਹਾਂ ਬਣਾਤੇ ਸੀ ਇਹਨਾਂ ਨੇ, ਇਸ ਕਰਕੇ ਉਹ ਬਣਾਇਆ ਜਾ ਸਕਦਾ ਵਾ। ਲੇਕਿਨ ਸਰਕਾਰ ਉਹ ਨਹੀਂ ਕਰੇਗੀ, ਕਿਉਂਕਿ ਸਰਕਾਰ ਤਾਂ ਚਾਹੁੰਦੀ ਹੈ ਕਿ ਕਿਸੇ ਤਰੀਕੇ ਨਾਲ ਉਹਨਾਂ ਨੂੰ ਬਰਬਾਦ ਕੀਤਾ ਜਾਵੇ। ਲੇਕਿਨ ਮੈਂ ਇਹ ਗੱਲ ਕਹਿ ਦਿਆ ਜੀ, ਦਿੱਲੀ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸ ਦਾ ਤੇ ਆਪ ਦਾ ਸਮਝੌਤਾ ਆਇਆ, ਤੇ ਐਤਕੀ ਉਹਨਾਂ ਲਈ 7 ਸੀਟਾਂ ਦਿੱਤੀਆਂ, ਸੌਖੀਆਂ ਨਹੀਂ ਹੈਗੀਆਂ ਬੀਜੇਪੀ, ਕਿਉਂ ਇਹ ਦੋਵਾਂ ਦੀ ਪਿਛਲੀਆਂ ਜੇ ਹਿਸਾਬ ਤਾਂ ਕਰ ਲਈਏ ਤੇ 40-45% ਵੋਟਾਂ ਬਣ ਜਾਂਦੀਆਂ ਇਹਨਾਂ ਦੀਆਂ ਜੀ, ਜੇ ਇੰਨੀਆਂ ਕੁ ਵੋਟਾਂ ਇਹ ਲੈ ਜਾਂਦੇ ਆ ਤੇ ਫਿਰ ਭਾਜਪਾ ਲਈ ਉੱਥੇ ਸੰਕਟ ਦੇ ਬੰਦੇ ਮਟਾਉਣੇ ਸ਼ੁਰੂ ਹੋ ਜਾਣਗੇ। ਲੇਕਿਨ ਇੱਕੋ ਹੀ ਗੱਲ ਆ, ਜਿਹੜਾ ਇੱਕ ਮੋਰਚਾ ਲੱਗਾ ਸੀ ਸੀ ਏ ਨੂੰ ਲੈ ਕੇ, ਉਹ ਕਿਹੜਾ ਬਾਗ ਸੀਗਾ ਦਿੱਲੀ ਦੇ ਵਿੱਚ, ਸ਼ਹੀਨ ਬਾਗ, ਹਾਂ ਸ਼ਹੀਨ ਬਾਗ, ਜੇ ਕਿਤੇ ਉਦੋਂ ਕੇਜਰੀਵਾਲ ਸਾਹਿਬ ਉੱਥੇ ਚਲੇ ਜਾਂਦੇ ਤੇ ਸਾਰਿਆਂ ਦੇ ਇਹ ਹਰਮਨ ਪਿਆਰੇ ਹੁੰਦੇ ਵੀ ਨਹੀਂ ਜੀ ਇਹ ਸਾਰਿਆਂ ਨੂੰ ਬਰਾਬਰ ਵੇਖਦੇ, ਇਹ ਗਏ ਹੀ ਨੀ ਪਤਾ ਲੈਣ ਉੱਥੇ, ਲੋਕ ਮਰਦੇ ਰਹੇ ਨੇ ਖਪਦੇ ਰਹੇ ਨੇ, ਲੇਕਿਨ ਉਹ ਆਪਣੀ ਜੰਗ ਲੜਦੇ ਰਹੇ ਨੇ, ਇਹ ਇਹਨਾਂ ਦੇ ਖਿਲਾਫ਼ ਗੱਲ ਜਾਂਦੀ ਹੈ, ਜਿਹਦੇ ਕਰਕੇ ਦਿੱਲੀ ਦੇ ਵਿੱਚ ਬਕਾਇਦਾ ਤੌਰ ਤੇ ਇਹਨਾਂ ਦੇ ਹੱਕ ਦੇ ਲੋਕ ਨਹੀਂ ਉਮੜ ਰਹੇ ਹੁਣ, ਉਹ ਗੱਲ ਅੱਗੇ ਵਾਲੀ ਨਹੀਂ ਹੈਗੀ, ਨਹੀਂ ਰਹੀ। ਸੋ ਪ੍ਰੋਗਰਾਮ ਸ਼ਮਾਦਾਨ ਦੇ ਵਿੱਚ ਮੇਰੇ ਨਾਲ ਜੁੜੇ ਹੋਏ ਨੇ ਸਰਦਾਰ ਜਸਵੀਰ ਸਿੰਘ ਪੱਟੀ ਹੋਰੀ, ਤੇ ਗੱਲਬਾਤ ਨੂੰ ਅੱਗੇ ਲਿਜਾਨੇ ਆ, ਤੇ ਹੁਣ ਗੱਲ ਕਰਦੇ ਹਾਂ ਜੀ ਆਪਾਂ ਸ਼ਰਾਬ ਕਾਂਡ ਦੇ ਉੱਤੇ। ਭਾਜਪਾ ਨੇ ਰੋਸ ਮੁਜ਼ਾਹਰਾ ਕੀਤਾ, ਸੁਖਬੀਰ ਬਾਦਲ ਨੇ ਨਿਆਂਇਕ ਜਾਂਚ ਮੰਗ ਲਈ ਹੈ ਜੀ। ਵੇਖੋ ਜਿਹੜੇ ਭਾਜਪਾ, ਪਹਿਲੀ ਗੱਲ ਤੇ ਮੈਂ ਇਹ ਦੱਸਦਿਆਂ ਵੀ ਜਿਹੜਾ ਸ਼ਰਾਬ ਕਾਂਡ ਸੀ ਨਾ ਜੀ, ਇਹਦੀ ਸਾਜਿਸ਼ ਬਕਾਇਦਾ ਤੌਰ ਤੇ ਜਿਹੜੀ ਆ ਉਹ ਸੰਗਰੂਰ ਜੇਲ੍ਹ ਚ ਬਣਾਈ ਹੋਈ ਸੀਗੀ। ਜਿਹੜਾ ਹਰਮਨਪ੍ਰੀਤ ਸਿੰਘ ਮੁੱਖ ਦੋਸ਼ੀ ਆ ਜੀ, ਤੇ ਗੁਰਲਾਲ ਸਿੰਘ,
ਹਰਮਨਪ੍ਰੀਤ ਸਿੰਘ ਸੰਗਰੂਰ ਜੇਲ੍ਹ ਦੇ ਵਿੱਚ ਨਜਾਇਜ਼ ਸ਼ਰਾਬ ਕੱਢ ਕੇ ਵੇਚਣ ਦੇ ਦੋਸ਼ ਚ ਬੰਦ ਆਪ ਕਰਕੇ ਤੇ ਜਿਹੜਾ ਗੁਰਲਾਲ ਸਿੰਘ ਸੀ ਚੋਰੀ ਦੇ ਕੇਸ ਚ ਗਿਆ ਜੀ। ਇਹਨਾਂ ਉੱਥੇ ਸਕੀਮ ਬਣਾਈ ਵੀ ਆਪਾਂ ਹੁਣ ਬਾਹਰ ਜਾ ਕੇ ਜਮਾਨਤਾਂ ਕਰਾ ਕੇ ਤੇ ਆਪਾਂ ਸ਼ਰਾਬ ਦਾ ਜੰਗੀ ਪੱਧਰ ਤੇ ਧੰਦਾ ਕਰਨਾ ਜੀ। ਜਦੋਂ ਇਹਨਾਂ ਜੰਗੀ ਪੱਧਰ ਧੰਦਾ ਕਰਨ ਦੀ ਗੱਲ ਕੀਤੀ ਤੇ ਨੋਇਡਾ ਦੀ ਇੱਕ ਫੈਕਟਰੀ ਕੰਪਨੀ ਕੋਲੋਂ ਇਹਨਾਂ ਇੰਥੋਲ ਜਿਹੜਾ ਸੀ 300 ਲੀਟਰ ਲਿਆ। ਅੱਛਾ ਜੀ। 300 ਲੀਟਰ ਲੈ ਕੇ ਤੇ ਉਹਦੇ ਚ ਪਾਉਣਾ ਕੀ ਹੁੰਦਾ, ਇੰਥੋਲ ਪਾ ਦਿਓ ਥੋੜਾ ਜਿਹਾ ਤੇ ਬਾਕੀ ਵਿੱਚ ਪਾਣੀ ਪਾ ਦਿਓ ਤੇ ਬਾਅਦ ਕੋਈ ਕੈਮੀਕਲ ਪਾ ਦਿਓ, ਬੋਬਾਜੀ ਨਾ ਹੋਵੇ ਤੇ ਉਹਦੀ ਖੁਸ਼ਬੂ ਜੀ ਆਵੇ ਉਹ ਪਾ ਦਿਓ, ਤੁਸੀਂ ਬੱਠੀ ਸ਼ਰਾਬ ਬਣ ਗਈ ਬਣ ਗਈ। ਹਾਂ, ਐਂ ਨੀ ਪਤਾ ਵੀ ਅੰਦਰ ਅੱਗ ਵਾਂਗੂ ਵੱਧਦੀ ਜਾਂਦੀ ਹੈ। ਬਿਲਕੁਲ, ਜਿਹੜੀ ਸਾਡੀ ਹੈਗੀ ਸੀ ਆਪਣੇ ਨਕਲੀ ਲੁਧਿਆਣੇ ਤੋਂ ਇਹਨਾਂ ਨੇ ਬੋਟਲਾਂ ਖਰੀਦੀਆਂ। ਅੱਛਾ ਜੀ। ਜਿਹੜੇ ਉਹ ਉਹਦੇ ਹੈਗੇ ਸੀ ਜਿਹੜੇ ਉੱਤੇ ਲਾਉਂਦੇ ਆਪਾਂ ਰੈਪਰ ਉਹ ਖਰੀਦੇ, ਉੱਥੇ ਇੱਕ ਮਸ਼ੀਨ ਖਰੀਦੀ ਉਹਨੂੰ ਕੌਕ ਕਰਨ ਵਾਸਤੇ ਬਕਾਇਦਾ ਤੌਰ ਤੇ। ਹੁਣ ਇਹਨਾਂ ਦੇ ਬਾਰੇ ਚਰਚਾ ਵੀ ਬੀ ਸੀ ਐਲ ਦੀ ਇਹ ਹੈਗੇ ਸੀ ਉਹ ਜਿਹੜੀ ਸੀ ਪੇਪਰ ਸੀ ਹਾਂਜੀ, ਲੇਕਿਨ ਬਾਅਦ ਚ ਕਹਿੰਦੇ ਜੀ ਹਰਿਆਣਾ ਦੀ ਇੱਕ ਕੰਪਨੀ ਦੇ ਬਣਾ ਦਿੱਤੇ ਬੀ ਸੀ ਐਲ ਦੇ ਬਦਲਤੇ ਨਾ ਇਹਨਾਂ ਨੇ ਬੀ ਸੀ ਐਲ ਦੇ ਬਦਲਤੇ। ਉਹ ਸ਼ਾਹੀ ਨਾਂ ਦੀ ਸ਼ਰਾਬ ਬਣਾਉਂਦੇ ਸੀ ਇਹਦੇ ਜੀ, ਤੇ ਇਹਨਾਂ ਨੇ ਘੱਟੋ ਘੱਟ 4000 ਬੋਟਲ ਸ਼ਰਾਬ ਵੇਚਣੀ ਸੀ, ਲੇਕਿਨ ਉਦੋਂ ਪਹਿਲਾਂ ਇਹ ਪਟਾਕਾ ਪੈ ਗਿਆ ਤੇ 22-23 ਬੰਦੇ ਮਰ ਗਏ। 22-23 ਸਭ ਤੋਂ ਵੱਡੀ ਗੱਲ ਵੇਖੋ, ਜਦੋਂ ਖੜ ਨਹੀਂ ਰਿਹਾ ਕੰਮ, ਅਜੇ ਪਤਾ ਨਹੀਂ ਅੰਨੇ ਹੋਣਗੇ ਕੀ ਹੋਣਗੇ ਰੱਬ ਜਾਣੇ। ਆਹੋ, ਅਜੇ 22-23 ਇਹਨੇ ਹਸਪੀਟਲ ਐਡਮਿਟ ਹੈਗੇ ਜੀ। ਵੇਖੋ ਸਭ ਤੋਂ ਵੱਡੀ ਗੱਲ ਕੀ ਹੈ ਜੀ, 2 ਮੰਤਰੀ ਤੇ 1 ਮੁੱਖ ਮੰਤਰੀ ਉਸ ਇਲਾਕੇ ਦੇ ਜਿਨ੍ਹਾਂ ਦੇ ਇਲਾਕੇ ਚ ਇਹ ਘਟਨਾ ਵਾਪਰੀ ਆ, ਤੇ ਕਿਸੇ ਕੋਲ ਕੋਈ ਜਵਾਬ ਨੀ ਹੈਗਾ, ਬੋਲੇ ਨੀ। ਤੇ ਜਦੋਂ ਲੋਕਾਂ ਨੇ ਕਿਹਾ ਜੀ ਮੁੱਖ ਮੰਤਰੀ ਸਾਹਿਬ ਤੁਸੀਂ ਅੱਜ ਆ ਗਏ ਹੋ, ਤੇ 7 ਸਾਲ ਤੋਂ ਧੰਦਾ ਚੱਲਦਾ ਵਾ, ਬੜੀ ਬੜੀ ਬੇਕਿਰਕੀ ਚ ਨਾ ਕਹਿੰਦੇ ਸਾਨੂੰ 2 ਸਾਲ ਜਦੋਂ ਇਹਦੇ ਭਾਈ ਪਹਿਲਾਂ ਵੀ ਤੁਸੀਂ MP ਇੱਥੋਂ ਹੀ ਸੀਗੇ, MP ਤੁਸੀਂ ਪਹਿਲਾਂ ਇੱਥੇ ਰਹੇ, ਤੁਹਾਨੂੰ ਨੀ ਪਤਾ ਵੀ ਆ ਧੰਦਾ ਹੋ ਰਿਹਾ ਇੱਥੇ ਜੀ 7 ਸਾਲ ਤੋਂ ਕਹਿੰਦੇ ਆ, ਤੇ ਤੁਸੀਂ ਤੇ 2014 ਤੋਂ MP ਰਹੇ ਹੋ, ਤੁਹਾਡੇ ਕਬਜ਼ੇ ਚ ਰਿਹਾ ਡਿਸਟ੍ਰਿਕਟ ਰਿਹਾ। ਇਸ ਕਰਕੇ ਉਹ ਜਿਹੜੇ ਬੰਦੇ ਮਰੇ ਨੇ ਉਹ ਸਿਰਫ ਇੰਥੋਲ ਜਿਹੜੀ ਸੀ, ਹੁਣ ਵੇਖੋ ਜਿਹੜੀ ਜੀਰਾ ਫੈਕਟਰੀ ਸੀਗੀ ਜੀ, ਜਿੰਨਾ ਚਿਰ ਸ਼ਰਾਬ ਬਣਾਉਂਦੇ ਸੀ ਕੋਈ ਰੌਲਾ ਨਹੀਂ ਪਿਆ, ਜਦੋਂ ਇੰਥੋਲ ਬਣਾਉਣੀ ਸ਼ੁਰੂ ਕਰਦੇ ਉੱਥੇ ਰੌਲਾ ਪਿਆ, ਫਿਰ ਕੋਈ ਬਹੁਤ ਜ਼ਹਿਰ ਅੰਦਰ ਆਉ, ਜਦੋਂ ਜ਼ਹਿਰ ਦਾ ਜਿਹੜਾ ਫੋਕ ਸੀ ਉਹਨਾਂ ਵਿੱਚ ਪਾਇਆ ਥੱਲੇ ਪਾਈਪਾਂ ਦੀ, ਉਹ ਪਾਣੀ ਆ ਗਿਆ, ਪਾਣੀ ਦੇ ਵਿੱਚ ਉਹ ਜ਼ਹਿਰ ਫੜਾ ਤਾ ਉਹਨਾਂ, ਆਖਿਰਕਾਰ ਝਗੜਾ ਸੀ ਗੱਲ ਦਾ ਪਤਾ ਪਿਆ ਨਾ ਉੱਥੇ ਜੀ। ਇਸ ਕਰਕੇ ਇੰਥੋਲ ਜਿਹੜਾ ਵਾ ਇੱਕ ਜ਼ਹਿਰ ਆ, ਜ਼ਹਿਰ ਤੋਂ ਸ਼ਰਾਬ ਬਣਾਈ ਸੀ ਤੇ ਜੇ ਬੰਦੇ ਤੇ ਮਰਨੇ ਸੀਗੇ ਜੀ। ਹੁਣ ਉਦੋਂ ਕਹਿੰਦੇ ਸੀ ਤੁਹਾਨੂੰ ਪਤਾ ਹੋਏਗਾ 2020 ਦੇ ਵਿੱਚ ਬਕਾਇਦਾ ਤੌਰ ਤੇ ਜਦੋਂ 131 ਬੰਦੇ ਮਰੇ ਸੀ ਨਾ ਅੰਮ੍ਰਿਤਸਰ ਦੇ ਵਿੱਚ ਤੇ ਤਰਨ ਤਾਰਨ ਦੇ ਵਿੱਚ ਤੇ ਗੁਰਦਾਸਪੁਰ ਜ਼ਿਲ੍ਹੇ ਜੀ, 189 ਬੰਦਿਆਂ ਦੇ ਪੱਤੇ ਦਿੱਤੇ ਸੀ ਤੇ 30 ਅਜੇ ਤੱਕ ਨੀ ਫੜੇ ਗਏ, 30 ਬੰਦੇ ਅਜੇ ਨੀ ਫੜੇ ਗਏ, 143 ਬੰਦਿਆਂ ਨੂੰ 5-5 ਲੱਖ ਰੁਪਇਆ ਮੁਆਵਜ਼ਾ ਦਿੱਤਾ ਸੀ ਇਹਨਾਂ ਪਰਿਵਾਰਾਂ ਨੂੰ। ਤੇ ਉਦੋਂ ਸਾਡੇ ਭੁੱਲਰ ਵੀ ਬਕਾਇਦਾ ਤੌਰ ਤੇ, ਰਪਾਲ ਚੀਮਾ ਵੀ ਬਕਾਇਦਾ ਤੌਰ ਤੇ, ਸਰਵਰ ਸਾਹਿਬ ਵੀ, ਇਹ ਸਾਰੇ ਜਾ ਕੇ ਤਰਨ ਤਾਰਨ ਜਾ ਕੇ ਮੁਜ਼ਾਹਰਾ ਕੀਤਾ ਸੀ। ਤੇ ਇਹ ਕਹਿੰਦੇ ਸੀ ਵੀ ਇਹਦੀ ਜਾਂਚ ਜਿਹੜੀ ਹੈ CBI ਤੋਂ ਹੋਣੀ ਚਾਹੀਦੀ ਹੈ ਜੀ, ਤੇ ਜੇ ਉਦੋਂ CBI ਤੇ ਜਾਂਚ ਮਿਲਦੇ ਸੀ ਅੱਜ ਕੋਈ ਨੀ ਕਹਿੰਦੇ ਤੁਸੀਂ CBI ਤੇ ਜਾਂਚ ਕਰਾਉਂਦੇ ਸੀ, ਸਹੀ ਸਾਹਮਣੇ ਆ ਜਾਊਗੀ। ਉਦੋਂ ਇਹਨਾਂ ਦੇ ਪਰਚੇ ਵੀ ਹੋਏ ਸੀ ਤੇ ਅੱਜ ਤੱਕ ਤਰੀਕਾਂ ਭੁਗਤ ਰਹੇ ਨੇ ਇਹ ਜੀ, ਲੇਕਿਨ ਇਹ ਤਰੀਕਾਂ ਭੁਗਤ ਰਹੇ ਨੇ ਜਿਹੜੇ ਦੋਸ਼ੀ ਸੀ ਉਹ ਜਮਾਨਤਾਂ ਦੇ ਬਾਹਰ ਤੁਰੇ ਫਿਰਦੇ ਆ, ਤੇ ਜਿਹੜੇ ਵਿਚਾਰੇ ਪੀੜਤ ਨੇ ਉਹ ਵਿਚਾਰੇ ਬੈਨ ਪਾਈ ਜਾਂਦੇ ਹਜੇ ਤੱਕ, ਬਿਲਕੁਲ ਬੈਨ ਪਾਈ ਜਾ ਰਹੇ ਜੀ। ਗੱਲਾਂ ਜਿਹੜੀਆਂ ਜੀ ਬਹੁਤ ਜਿਹੜੀਆਂ ਕਰਨਾ ਨਹੀਂ ਹੁੰਦਾ, ਤੇ ਉਹ ਗੁਰੂ ਘਰ ਤੇ ਕਹਿੰਦੇ ਵੀ 145 ਲਾ ਦਿੱਤੀ ਹੈ ਜੀ, ਕਿ ਕਿੱਥੋਂ ਦੀ ਹੋਈ ਕਹਿੰਦੇ ਬੜੇ ਪਿੰਡ ਵਾਸੀ ਬੜੇ, ਇਹ ਗੁਰਦੁਆਰਾ ਸਾਧੂ ਸਿੱਖ ਚਵਿੰਡਾ ਕਲਾਂ ਜੀ। ਅੱਛਾ ਜੀ। ਚਵਿੰਡਾ ਦੇਵੀ ਦਾ ਅੰਮ੍ਰਿਤਸਰ ਜ਼ਿਲ੍ਹੇ ਤੁਸੀਂ ਵੇਖਿਓ ਬੜਾ ਵੱਡਾ ਮੰਦਿਰ ਹੈਗਾ, ਤੇ ਉੱਥੇ ਇੱਕ ਗੁਰਦੁਆਰਾ ਸਾਧੂ ਸਿੱਖ ਗੁਰਦੁਆਰਾ ਵਾ ਜੀ, ਗੁਰਦੁਆਰੇ ਦੇ ਉੱਤੇ ਕਦੇ ਵੀ 145 ਨਹੀਂ ਲੱਗ ਸਕਦੀ, ਆਪ ਉਧਰਾ ਪਾਉਣਾ ਪ੍ਰਸ਼ਾਸਨ ਦਾ ਜੀ। ਹੁਣ ਉਹ ਲੋਕ ਸੜਕਾਂ ਤੇ ਆ ਗਿਆ ਵੀ ਸਾਡਾ ਇੱਥੇ ਜੋੜ ਮੇਲਾ ਹੁੰਦਾ 28 ਮਾਰਚ ਨੂੰ, ਸਾਨੂੰ ਆਜ਼ਾਦ ਦਿੱਤੀ ਜਾਵੇ ਤੇ ਸਰਕਾਰ ਉੱਥੇ 145 ਲੱਖ ਵੇਚੀ ਜੀ। ਜਿਹੜੇ ਪਿੰਡ ਵਾਲੇ ਨੇ ਉਹ ਆ ਕੇ ਮੰਤਰੀ ਦੇ ਬੂਹੇ ਅੱਗੇ ਬੈਠੇ, ਘਰ ਅੱਗੇ ਬੈਠੇ ਵੀ ਹਟਾ ਇਹਨਾਂ ਨੂੰ, ਅਜੇ ਤੱਕ ਸਾਡੇ ਕੋਈ ਇਨਫੋਰਮੇਸ਼ਨ ਨਹੀਂ ਆਈ ਵੀ ਹਟਾਈ ਕਿ ਨਹੀਂ ਹਟਾਈ, ਲੇਕਿਨ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਜੀ
ਤੇ ਬਕਾਇਦਾ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰਕਤ ਜ਼ਰੂਰ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਵੀ ਆਵੇ ਇਹਦੇ, ਬਿਲਕੁਲ ਆਉਣਾ ਚਾਹੀਦਾ ਜੀ। ਗੁਰਦੁਆਰੇ 145 ਨਹੀਂ ਲੱਗ ਸਕਦੀ ਜੋ ਵੀ, ਜਿੱਥੇ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਹੋਇਆ ਵਾ 145 ਕਿਵੇਂ ਲਾ ਦੇਵੋਗੇ ਤੁਸੀਂ? ਬਿਲਕੁਲ ਤੁਸੀਂ ਇਹ ਆ ਕਿ ਦੋ ਧੜੇ ਨੇ ਆਪਸ ਵਿੱਚ ਝੜਦੇ, ਤੁਸੀਂ ਸਰਕਾਰੀ ਪ੍ਰਬੰਧ ਚਲਾ ਸਕਦੇ ਹੋ, ਚਲੋ ਉੱਥੇ ਆਪਣੇ ਬੰਦੇ ਲਾ ਦਿਓ ਵੀ ਇੱਥੇ ਝਗੜਾ ਨਾ ਹੋਵੇ। ਹਾਂਜੀ, ਤੇ ਤੁਸੀਂ ਆ ਕੇ ਮੱਥਾ ਟੇਕੋ, ਕੋਈ ਗੱਲ ਨੀ, ਐਂ ਕਹਿ ਦੋ ਵੀ ਅੰਦਰ ਵਾੜ ਹੀ ਨੀ ਸਕਦਾ ਕੋਈ। ਬਿਲਕੁਲ 145 ਦਾ ਮਤਲਬ ਇਹੀ ਆ, ਨਾ ਤੁਸੀਂ ਅੰਦਰ ਜਾ ਸਕਦੇ ਨਾ ਬਾਹਰ ਜਾ ਸਕਦੇ, ਬਾਹਰ ਜਾ ਸਕਦੇ। ਇਸ ਕਰਕੇ 145 ਲਾਉਣੀ ਇਹ ਮਾੜੀ ਗੱਲ ਹੈ। ਸਰਕਾਰ ਕਿਉਂ ਇਹੋ ਜਿਹੇ ਫੈਸਲੇ ਲੈ ਰਹੀ ਹੈ? ਅਫਸਰ ਸਹੀ ਲੱਗਦੀ ਜ਼ਰੂਰਤ ਜ਼ਿਆਦਾ ਹੈਵੀ ਇਹਨਾਂ ਦੇ ਉੱਤੇ। ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ ਪੱਟੀ ਸਾਹਿਬ, ਮਿਹਰਬਾਨੀ ਮਿਹਰਬਾਨੀ। ਸੋ ਇਹ ਸੰਸਦ ਦਾ ਜਸਵੀਰ ਸਿੰਘ ਪੱਟੀ ਹੋ ਰਹੀ ਜੀ। ਸੋ ਗੱਲਬਾਤ ਦਾ ਸਿਲਸਿਲਾ ਜਾਰੀ ਰਹੇਗਾ, ਸਾਂਝ ਪਾਵਾਂਗੇ ਬਖਤੌਰ ਸਿੰਘ ਢਿੱਲੋਂ ਹੋਰਾਂ ਦੇ ਨਾਲ। ਅਤੇ ਪਹਿਲਾਂ ਇੱਕ ਵਪਾਰਕ ਸੁਨੇਹੇ ਲੈ ਲਈਏ, ਵਪਾਰਕ ਸੁਨੇਹੇ ਬਾਅਦ ਫਿਰ ਤੁਹਾਡੇ ਨਾਲ ਅੱਗੇ ਜੁੜਾਂਗੇ। ਅਤੇ ਜੇਕਰ ਤੁਸੀਂ ਵੀ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਐਡਵਰਟੀਜ਼ਮੈਂਟ ਚਲਾਉਣੀ ਚਾਹੁੰਦੇ ਹੋ, ਆਪਦਾ ਬਿਜ਼ਨਸ ਪ੍ਰਮੋਟ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ 9780141741। ਇਸ ਤੋਂ ਇਲਾਵਾ ਅਸੀਂ, ਮੈਂ ਨਾਨਕ ਸਿੰਘ ਹੋਰਾਂ ਦਾ ਕੈਲਗਰੀ ਤੋਂ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਰੇਡੀਓ ਪੰਜਾਬ ਟੂਡੇ ਨੂੰ ਫੰਡ ਭੇਜਿਆ ਜੀ, ਸਹਾਇਤਾ ਭੇਜੀ ਹੈ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ। ਸਭ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? ਰਿਫਰੈਸ਼ ਟ੍ਰੈਵਲ ਪਲਾਜ਼ਾ, TA ਮਡੇਰਾ, ਐਗਜ਼ਿਟ 144, ਹਾਈਵੇ 99। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ ਐਟ 5599647787। ਬਹੁਤ ਜਲਦ ਬੇਕਰਸ ਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ ਪਾਇਲਟ ਟਰੱਕ ਸਟਾਪ 99 ਐਂਡ ਟੈਫਟ ਹਾਈਵੇ ਤੇ। ਬਾਈ ਜੀ, ਨਵੀਂ DD15 ਚਲਾਉਂਦੇ ਜਾਂ ਪੈਕਾਰ, ਮੈਕਸ ਫੋਰਸ, ਕਮਿੰਸ, ISX, ਵੋਲਵੋ, ਮਰਸੀਡੀਜ਼, ਸਪ੍ਰਿੰਟਰ ਜਿਹੀ ਮੋਟਰ ਹੋਵੇ, ਤੇਲ ਹੋਰ ਓਰਿਜਿਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ ਕੁਇਕ ਟਰੱਕ ਲਿਊਬ, ਟਰੱਕ ਸਰਵਿਸਿੰਗ, ਵਾਹ ਭਾਈ ਵਾਹ, ਕੋਈ ਅਪੁਆਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ ਐਗਜ਼ਿਟ 5 ਔਨ QEW। ਕੁਇਕ ਟਰੱਕ ਲਿਊਬ, ਖੁਸ਼ ਹੋ ਕੇ ਪਰਤੋਗੇ? ਮੰਨ ਲਓ 519-622-0660 519-622-0660 QTL, because we care. ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ? ਇਹਦਾ ਰਾਜ਼ ਹੈ ਅਰਲਿੰਗਟਨ ਫਿਊਲ ਸਟਾਪ। ਅਰਲਿੰਗਟਨ ਫਿਊਲ ਸਟਾਪ 1801 ਪਾਇਨੀਅਰ ਸਟਰੀਟ ਹਾਈਵੇ, ਐਗਜ਼ਿਟ 208 ਤੇ, ਜਿੱਥੇ ਤੁਹਾਨੂੰ ਫ੍ਰੀ ਕਾਫੀ, ਫ੍ਰੀ ਫੈਕਸ ਸਰਵਿਸ, ਫ੍ਰੀ ਟਰੱਕ ਪਾਰਕਿੰਗ, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360-652-6066, ਯਾਨੀ 360-652-6066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। ਸੈਕਿੰਡ ਲੋਕੇਸ਼ਨ ਲੋਸਟ ਹਿੱਲ ਟ੍ਰੈਵਲ ਸੈਂਟਰ, 14814 ਐਲੋਮ ਸਟਰੀਟ, ਲੋਸਟ ਹਿਲਸ। ਫੋਨ ਨੰਬਰ 661-8797-2354। ਭੈਣ ਜੀ, ਵਿਆਹ ਲਈ ਕੱਪੜਿਆਂ ਦੀ ਤੇ ਸ਼ੋਪਿੰਗ ਹੋ ਗਈ ਲਾਜਵਾਬ, ਪਰ ਜਵੈਲਰੀ ਕਿੱਥੋਂ ਲੈਣੀ ਹੈ? ਫਿਕਰ ਨਾ ਕਰੋ, ਜਿੱਥੇ ਲੋਕ ਸੂਟ ਦੇਖਦੇ ਰਹਿ ਜਾਣਗੇ ਉੱਥੇ ਗਹਿਣੇ ਦੇ ਡਿਜ਼ਾਈਨ ਦੀ ਵੀ ਤਾਰੀਫ ਕੀਤੇ ਬਿਨਾਂ ਰਹਿਣਗੇ ਨਹੀਂ, ਕਿਉਂਕਿ AC ਜਿਊਲਰਸ ਕੈਂਟ ਵਾਲਿਆਂ ਦੇ ਕੋਲ ਹੈ 22 ਕੈਰੇਟ ਦੇ ਸੋਨੇ ਦੇ ਗਹਿਣੇ, ਔਰਤਾਂ, ਮਰਦਾਂ, ਬੱਚਿਆਂ ਦੇ ਵੰਨ ਸਵੰਨੇ ਗਹਿਣਿਆਂ ਦੀ ਬੇਸ਼ੁਮਾਰ ਤੇ ਲੇਟੈਸਟ ਵਰਾਇਟੀ। ਇਹਨਾਂ ਦੇ ਸ਼ੋਰੂਮ 'ਚ ਸੋਨੇ, ਚਾਂਦੀ, ਹੀਰਿਆਂ ਦੇ ਗਹਿਣੇ ਭਰੇ ਰਹਿੰਦੇ ਨੇ, ਜਿੱਥੇ ਹੈ ਕੁੰਦਨ ਸੈੱਟ, ਜੜਾਊ ਸੈੱਟ, ਪੋਲਕੀ ਸੈੱਟ, ਹੀਰੇ ਜੜੇ ਸੈੱਟ, ਲਾਈਟ ਵੇਟ ਨੈਕਲੈਸ, ਚੇਨ, ਕੜੇ, ਚੂੜੀਆਂ, ਨਗਾਂ ਵਾਲੀਆਂ ਸੋਹਣੀਆਂ ਸੋਹਣੀਆਂ ਮੁੰਦਰੀਆਂ, ਝੁਮਕੇ ਵਾਲੀਆਂ ਤੇ ਹੋਰ ਬਥੇਰਾ ਕੁਝ। AC ਜਿਊਲਰ ਸ਼ਟਲ ਵਿੱਚ ਹਰ ਹਫਤੇ ਨਵੀਂ ਸ਼ਿਪਮੈਂਟ ਆਉਂਦੀ ਹੈ। ਤੁਹਾਡੇ ਪਸੰਦ ਦੇ, ਤੁਹਾਡੇ ਸਾਈਜ਼ ਮੁਤਾਬਕ ਗਹਿਣੇ 2 ਹਫਤਿਆਂ ਵਿੱਚ ਤਿਆਰ ਕਰਵਾ ਕੇ ਦਿੰਦੇ ਹਨ ਤੇ ਰਿਪੇਅਰ ਵੀ ਕਰਦੇ ਹਨ। 24 ਕੈਰੇਟ ਸੋਨੇ ਦੇ ਬਿਸਕੁਟ ਖਰੀਦ ਅਤੇ ਵੇਚ ਸਕਦੇ ਹੋ। 100% ਪਿਓਰ ਗਰੰਟੀ ਵਾਲੇ ਗਹਿਣੇ ਲੈਣ ਲਈ ਪਹੁੰਚੋ 25416 100 Fort Avenue, ਸਾਊਥ ਈਸਟ, ਕੈਂਟ।